कि बहुत बिजनेसेस देखे ने दे पिक्ड अप दोस फ्रेंचाइजेस पर दे आर हर्टिंग बैड। काफ़ी इंटरनेशनल स्टूडेंट्स ਜਿਹੜੇ ਆਏ ਇੱਥੇ ਆ ਕੇ ਜੇ ਕਿਸੇ ਨੇ ਬਿਜ਼ਨਸ ਖੋਲ੍ਹਣਾ ਕਿ ਅਪ ਟੂ 250,000 300,000 ਤੱਕ ਸਟਾਰਟਿੰਗ ਫਰਮ 100,000 ਉਹਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਵੀ ਉਹਨਾਂ ਨੂੰ ਤੁਸੀਂ ਆਪਣਾ ਪ੍ਰਾਈਡ ਇਸੀ ਨੂੰ ਬਿਲਡ ਕਰੋ ਕਿ ਮੈਂ ਜਿਹੜੀ ਵੱਡੀ ਫਰੈਂਚਾਈਜ਼ ਕੰਪਨੀਆਂ ਆ ਮੈਂ ਉਹਨਾਂ ਦਾ ਬਰਾਬਰ ਦਾ ਸਟੈਂਡਰਡ ਦੇਣਾ। ਇਹ ਫਰਕ ਹੁੰਦਾ ਉਹਦੇ ਵਿੱਚ ਐਥਨੀਸਿਟੀ ਦਾ ਫਰਕ ਹੁੰਦਾ ਤਾਂ ਬਿਜ਼ਨਸ ਇਜ਼ ਆਲ ਅਬਾਊਟ ਬਿਲਡਿੰਗ ਰਿਲੇਸ਼ਨਸ਼ਿਪਸ। ਟਰਕਿੰਗ ਤਾਂ ਅਜੇ ਵੀ ਹੈ। ਟਰਕਿੰਗ ਇਫ ਸਮਨ ਕੈਨ ਸਟਾਰਟ ਉਹਦੇ ਵਿੱਚ ਪੀਪਲ ਹੈਵ ਡਨ ਵੰਡਰਸ। ਫੋਰਗੇਟ ਅਬਾਊਟ ਕਿ ਯੂ ਗੋਨਾ ਬੀ ਏਬਲ ਟੂ ਸੈਲ ਇਟ। ਹਾਂਜੀ ਅਮਿਤ ਜੀ, ਵੈਲਕਮ ਬੈਕ। ਥੈਂਕ ਯੂ ਜੀ। ਸੋ ਇਸ ਜਿਹੜੀ ਆਪਣੀ ਸੀਰੀਜ਼ ਹੈਗੀ ਹੈ ਕਨਵਰਸੇਸ਼ਨ ਉਹਨੂੰ ਅੱਗੇ ਵਧਾਉਂਦੇ ਹਾਂ। ਅੱਜ ਆਪਾਂ ਗੱਲ ਕਰਦੇ ਹਾਂ ਰੀਸੈਂਟਲੀ ਮੇਰੇ ਦਿਮਾਗ 'ਚ ਇੱਕ ਕੁਐਸਚਨ ਆਇਆ ਜਿਵੇਂ ਕਿ ਦੇਖਦੇ ਹਾਂ ਪਿੱਛੇ ਕਾਫੀ ਸਟੂਡੈਂਟਸ ਸੀ ਜਿਹੜੇ ਤੁਹਾਨੂੰ ਪਤਾ ਹੈ ਕਿ ਕਾਫੀ ਇੰਟਰਨੈਸ਼ਨਲ ਸਟੂਡੈਂਟਸ ਜਿਹੜੇ ਆਏ ਇੱਥੇ ਆ ਕੇ ਚਲੋ PR ਵੀ ਲਈ ਸੈਟਲ ਵੀ ਹੋਏ ਤਾਂ ਕਾਫੀ ਮੈਂ ਕੰਮ ਕ੍ਰਾਸ ਕਰਦਾ ਵੀ ਉਹ ਸਟੂਡੈਂਟਸ ਨੇ ਹੁਣ ਇੱਥੇ ਬਿਜ਼ਨਸਿਸ ਆ ਜਿਹੜੇ ਉਹ ਕਾਫੀ ਬਿਜ਼ਨਸ ਖੋਲ੍ਹੇ ਆ ਅਤੇ ਮੇਰੇ ਹਿਸਾਬ ਨਾਲ ਵੀ ਇਹ ਟੋਪਿਕ ਬਣਦਾ ਵੀ ਆਪਾਂ ਬਿਜ਼ਨਸ 'ਤੇ ਗੱਲ ਕਰੀਏ। ਜੇ ਕਿਸੇ ਨੇ ਬਿਜ਼ਨਸ ਖੋਲ੍ਹਣਾ ਸਮਾਲ ਬਿਜ਼ਨਸ 'ਤੇ ਮੈਂ ਗੱਲ ਕਰ ਰਿਹਾ ਜਿਹੜਾ ਕਿ ਅਪ ਟੂ 250,000 300,000 ਤੱਕ ਸਟਾਰਟਿੰਗ ਫਰੋਮ 100,000 ਅਤੇ ਉਹਦੇ ਨਾਲ ਇਹ ਹੁੰਦਾ ਵੀ ਤੁਹਾਡੀ ਜੋਬ ਰਿਪਲੇਸਮੈਂਟ ਵੀ ਹੋ ਜਾਂਦੀ ਹੈ, ਤੁਸੀਂ ਬਿਜ਼ਨਸ 'ਚ ਇੱਕ ਐਂਟਰੀ ਵੀ ਕਰ ਜਾਂਦੇ ਹੋ, ਇੱਕ ਗਰੋਥ ਦਾ ਪੋਟੈਂਸ਼ੀਅਲ ਵੀ ਹੁੰਦਾ 1 ਤੋਂ 2 2 ਤੋਂ 4 ਤਾਂ ਕਿਵੇਂ ਉਹਨੂੰ ਮਲਟੀਪਲਾਈ ਕਰਨਾ ਹੈ। ਅਤੇ ਜੋ ਅੱਜ ਦੀ ਮਾਰਕੀਟ ਦਾ ਸਿਚੁਏਸ਼ਨ ਹੈਗੀ ਹੈ ਅਤੇ ਤੁਸੀਂ ਜੇ ਕਿਸੇ ਨੇ ਕੋਈ ਨਵਾਂ ਬਿਜ਼ਨਸ ਖੋਲ੍ਹਣਾ ਹੈ ਤਾਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ ਰਾਈਟ ਅਤੇ ਉਹਦੇ ਬਾਰੇ ਜਾਣਕਾਰੀ ਦਿਓ। ਸ਼ੋਰ ਵਿਕਰਮ ਜੀ, ਥੈਂਕ ਯੂ। ਗੁੱਡ ਕੁਐਸਚਨ। ਸੋ ਜਦੋਂ ਕਿਸੇ ਨੇ ਬਿਜ਼ਨਸ ਦੇਖਣਾ ਮੋਸਟ ਇੰਪੋਰਟੈਂਟ ਚੀਜ਼ ਉਹਦੇ ਵਿੱਚ ਹੈ ਕਿਸੇ ਵੀ ਚੀਜ਼ ਨੂੰ ਜਾਣ ਲਈ ਪਹਿਲਾਂ ਤਿਆਰੀ ਦੀ ਜ਼ਰੂਰਤ ਹੈ। ਠੀਕ ਹੈ। ਸੋ ਉਹ ਜਿਹੜੀ ਤਿਆਰੀ ਹੈ ਉਹ ਜੇ ਲੈਟਸ ਸੇ ਕਿਸੇ ਨੇ ਕਨਵੀਨੀਅੰਸ ਬਿਜ਼ਨਸ ਦੇ ਵਿੱਚ ਆਉਣਾ ਅਤੇ ਉਹ ਆਲਰੇਡੀ ਆਪਣਾ ਐਕਸਪੀਰੀਅੰਸ ਉਸ ਫੀਲਡ ਦੇ ਵਿੱਚ ਲੈਣਾ ਸ਼ੁਰੂ ਕਰੇ। ਰਾਈਟ। ਮੈਂ ਇੱਕ ਚੀਜ਼ ਡਿਸਕਰੇਜ ਕਰਾਂਗਾ ਕਿ ਕਿਸੇ ਵੀ ਫੀਲਡ ਦੇ ਵਿੱਚ ਸਪੈਸ਼ਲੀ ਬਿਜ਼ਨਸ ਜਿੱਦਾਂ ਸਿੱਧਾ ਜੰਪ ਇਨ ਨਹੀਂ ਕਰੇ ਕੋਈ ਵੀ। ਠੀਕ। ਤੁਸੀਂ ਜਿਹੜੀ ਵੀ ਚੀਜ਼ ਕਰਨੀ ਹੈ ਜੇ ਪੀਜ਼ਾ ਸਟੋਰ ਹੈ ਤਾਂ ਪੀਜ਼ਾ ਬਿਜ਼ਨਸ ਦੇ ਵਿੱਚ ਇਨਵਾਇਰਮੈਂਟ ਦੇ ਵਿੱਚ ਤੁਸੀਂ 4-5 ਮਹੀਨੇ ਕੰਮ ਕਰੋ ਔਰ ਕੰਮ ਫਿਰ ਇਕੱਲਾ ਇੰਪਲੋਈ ਵਾਂਗੂ ਨਹੀਂ ਕਰੋ, ਤੁਸੀਂ ਉਸ ਚੀਜ਼ ਨੂੰ ਪੂਰਾ ਅੰਡਰਸਟੈਂਡ ਕਰਕੇ ਕਰੋ ਕਿ ਹਾਊ ਦਾ ਹੋਲ ਥਿੰਗ ਵਰਕਸ। ਰਾਈਟ। ਸੋ ਉਹ ਆਪਣੀ ਨੌਲੇਜ ਉਸ ਹਿਸਾਬ ਨਾਲ ਤਿਆਰ ਕਰੋ। ਸੋ ਜਿਸ ਤਰ੍ਹਾਂ ਹੁਣ ਆਪਣਾ ਕਨਵੀਨੀਅੰਸ ਹੈ, ਇਹ ਮੈਂ ਤੁਹਾਨੂੰ ਬਿਜ਼ਨਸਿਸ ਨੂੰ ਥੋੜ੍ਹਾ ਕੈਟੇਗਰੀ 'ਚ ਤੋੜਦਾ। ਕਈ ਬਿਜ਼ਨਸ ਹੈਗੇ ਨੇ ਜਿਹੜੇ ਸਿਰਫ ਸਰਵਿਸ ਬੇਸਡ ਹੈ। ਹਾਂਜੀ। ਕਈ ਬਿਜ਼ਨਸ ਹੈਗੇ ਨੇ ਜਿਨ੍ਹਾਂ 'ਚ ਸਰਵਿਸ ਪਲੱਸ ਸਕਿੱਲ ਜ਼ਰੂਰੀ ਹੁੰਦੀ ਹੈ। ਹੁਣ ਕਨਵੀਨੀਅੰਸ ਹੈ ਇਕੱਲਾ ਸਰਵਿਸ ਬੇਸਡ ਹੈ। ਠੀਕ ਹੈ ਜੀ। ਫਿਰ ਆ ਜਾਂਦਾ ਤੁਸੀਂ ਜਿਹੜਾ ਆਪਣਾ ਲੈਟਸ ਸੇ ਫੂਡ ਬਿਜ਼ਨਸ ਹੈ ਉਹਦੇ ਵਿੱਚ ਸਰਵਿਸ ਤੋਂ ਅਲੱਗਾ ਉਹ ਸਕਿੱਲ ਕੀ ਹੋ ਗਈ ਤੁਹਾਡਾ ਫੂਡ ਕੁਆਲਿਟੀ ਐਂਡ ਟੇਸਟ ਔਰ ਉਸ ਚੀਜ਼ ਦਾ। ਸੋ ਉਹਦੇ ਵਿੱਚ ਤੁਹਾਨੂੰ ਥੋੜ੍ਹਾ ਜਿਹਾ ਹੋਰ ਜ਼ਿਆਦਾ ਕੇਅਰਫੁਲ ਹੋਣਾ ਪਏਗਾ ਕਿਉਂਕਿ ਕਨਵੀਨੀਅੰਸ ਦੇ ਵਿੱਚ ਜੇ ਤੁਹਾਡਾ ਲੈਟਸ ਸੇ ਤੁਹਾਡਾ ਟੈਂਪਰਾਮੈਂਟ ਬਹੁਤ ਅੱਛਾ, ਤੁਸੀਂ ਬੜਾ ਵਧੀਆ ਲੋਕਾਂ ਨੂੰ ਡੀਲ ਕਰਦੇ ਆ ਤਾਂ ਉਹਦੇ ਨਾਲ ਤੁਹਾਡਾ ਕਨਵੀਨੀਅੰਸ ਤਾਂ ਬਹੁਤ ਵਧੀਆ ਚੱਲ ਰਹੇਗਾ। ਹੁਣ ਤੁਸੀਂ ਰੈਸਟੋਰੈਂਟ ਖੋਲ੍ਹਿਆ ਤਾਂ ਤੁਹਾਡੀ ਸੇਮ ਪਰਸਨੈਲਿਟੀ ਹੈ, ਯੂ ਵੈਰੀ ਗੁੱਡ ਵਿਦ ਪੀਪਲ, ਐਵਰੀਥਿੰਗ ਇਜ਼ ਗੁੱਡ, ਬਟ ਦੈਟ ਫੂਡ ਡਜ਼ਨਟ ਟੇਸਟ ਲਾਈਕ ਐਨੀਥਿੰਗ। ਸੋ ਓਕੇਸ਼ਨਲ ਸਕਿੱਲਸ ਚਾਹੀਦਾ। ਹਾਂ, ਉਹਦੇ ਵਿੱਚ ਤੁਹਾਨੂੰ ਉਹ ਤੁਹਾਡਾ ਫੂਡ ਕੁਆਲਿਟੀ ਨਹੀਂ ਅੱਛੀ ਅਤੇ ਤੁਹਾਨੂੰ ਇੱਕ ਪੈਰਾਮੀਟਰ ਹੋਰ ਵੱਧ ਗਿਆ, ਤੁਸੀਂ ਡਾਊਨ ਹੋਣ ਦੇ ਚਾਂਸ ਉਹਦੇ ਵਿੱਚ ਜ਼ਿਆਦਾ ਵੱਧ। ਉਹਦੇ ਵਿੱਚ ਦੇਖੋ ਹੁਣ ਫੂਡ ਕੁਆਲਿਟੀ ਹੋ ਗਈ, ਫਿਰ ਉਸ ਤੋਂ ਬਾਅਦ ਟੌਪ ਆਫ ਦੈਟ ਤੁਹਾਡਾ ਵਿਦਿਨ ਕਿੰਨੇ ਟਾਈਮ 'ਚ ਉਹ ਫੂਡ ਸਰਵ ਹੋ ਰਿਹਾ। ਹੁਣ ਟਾਈਮਲੀ ਤੁਹਾਡਾ ਆਰਡਰ ਹੀ ਨਹੀਂ ਸਰਵ ਹੋ ਰਿਹਾ। ਆਪਣਾ ਕਲੀਨਲੀਨੈਸ ਹੋ ਗਈ ਤੁਹਾਡੀ ਅਤੇ ਹੌਸਪਿਟੈਲਿਟੀ ਹੋ ਗਈ। ਤਾਂ ਉਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਨੈਚੁਰਲੀ ਉਹ ਚੀਜ਼ਾਂ ਐਡ ਹੋ ਜਾਂਦੀਆਂ। ਫਿਰ ਆ ਜਾਂਦੇ ਨੈਕਸਟ ਬਿਜ਼ਨਸਿਸ ਜਿਹੜੇ ਹੋਰ ਜ਼ਿਆਦਾ ਸਕਿੱਲ ਬੇਸ ਹੀ ਹੈ। ਉਹਦੇ ਵਿੱਚ ਈਵਨ ਜਿਹੜੀ ਪਰਸਨੈਲਿਟੀ ਥੋੜ੍ਹੀ ਜਿਹੀ ਈਵਨ ਕੰਪਰੋਮਾਈਜ਼ ਵੀ ਹੁੰਦੀ ਜਿੱਥੇ ਤੁਸੀਂ ਡਿਗਰੀ ਬੇਸ ਹੋ। ਰਾਈਟ। ਕਿਉਂਕਿ ਤੁਸੀਂ ਹੁਣ ਆਪਣਾ ਖੋਲ੍ਹ ਰਹੇ ਹੋ ਲੈਟਸ ਸੇ ਕੈਰੋਪ੍ਰੈਕਟਰ, ਫਿਜ਼ੀਓ, ਮਸਾਜ ਥੈਰਾਪਿਸਟ, ਦਿਸ ਐਂਡ ਦੈਟ ਜਿਹੜੇ ਮੈਡੀਕਲ ਬੇਸਡ ਬਿਜ਼ਨਸਿਸ ਨੇ, ਕੋਈ ਲੈਬਸ ਨੇ ਜਾਂ ਕੋਈ ਉਹ ਚੀਜ਼ਾਂ ਨੇ, ਉਹ ਫਿਰ ਮੋਰ ਦੇ ਰਿਕੁਆਇਰ ਕਿ ਤੁਹਾਨੂੰ ਉਸ ਚੀਜ਼ ਦੀ ਤੁਹਾਡੇ ਕੋਲ ਐਜੂਕੇਸ਼ਨ ਹੋਵੇ। ਫਾਰਮੇਸੀ ਹੈ ਇੱਥੇ ਅੱਜ ਦਾ ਜਿਹੜਾ ਟੋਪਿਕ ਹੈ ਇਹਨੂੰ ਆਪਾਂ ਜਿਹੜਾ ਸਮਾਲ ਬਿਜ਼ਨਸ ਹੈ ਨੋਨ ਡਿਗਰੀ ਬੇਸਡ ਉਸ 'ਤੇ ਆਪਾਂ ਗੱਲ ਕਰਦੇ ਇੱਕ ਇਨਵੈਸਟਮੈਂਟ ਬੇਸਡ। ਬੰਦਾ ਕਹਿੰਦਾ ਮੇਰੇ ਕੋਲ 100,000 ਹੈਗਾ। ਹਾਂਜੀ। ਠੀਕ ਹੈ। ਤਾਂ ਮੈਂ ਕੀ ਕੋਈ ਬਿਜ਼ਨਸ ਕਰਾਂ, ਮੈਂ ਕਿਵੇਂ ਆਪਦੀ ਜੋਬ ਨੂੰ ਰਿਪਲੇਸ ਕਰਾਂ, ਕਿਵੇਂ ਮੈਂ ਐਂਟਰਪ੍ਰੇਨਿਓਰ ਬਣਾ। ਠੀਕ ਹੈ। ਕਿਉਂਕਿ ਜੇ ਤੁਸੀਂ ਜੋਬ ਕਰਦੇ ਹੋ ਜੋਬ ਤਾਂ ਤੁਸੀਂ ਇੱਕ ਲਿਮਿਟਡ ਗਰੋਥ ਹੈਗੀ ਆ ਤੁਹਾਡੀ। ਹਾਂਜੀ। ਪਰ ਜਿਹੜੇ ਯੰਗ ਬੱਚੇ ਹੈਗੇ ਆ ਅੱਜ ਕੋਈ ਪੜ੍ਹ ਲਿਖ ਕੇ ਚਲੋ ਕੁਛ ਪੇਰੈਂਟਸ ਤੋਂ ਸਪੋਰਟ ਲੈ ਲਈ, ਉਹ ਚਾਹੁੰਦਾ ਵੀ ਅੱਜ ਮੈਂ ਇੱਕ ਬਿਜ਼ਨਸ ਓਨਰ ਬਣਾ। ਬਿਜ਼ਨਸ ਓਨਰ ਬਣ ਕੇ 1 ਤੋਂ 2 2 ਤੋਂ 4 ਹੌਲੀ ਹੌਲੀ ਮੈਂ ਗਰੋ ਕਰਾਂ। ਅਤੇ ਅੱਜ ਆਪਣਾ ਮੇਨਲੀ ਜਿਹੜਾ ਫੋਕਸ ਹੈ
ਉਹ ਇਸ ਚੀਜ਼ ਤੇ ਹੈ। ਸ਼ੁੱਡ ਡੈਫੀਨਿਟਲੀ ਹਾਂ, ਉਸ ਚ ਜਿਵੇਂ ਹੁਣ ਆਪਾਂ ਗੱਲ ਕੀਤੀ ਰਿਟੇਲ ਕਨਵੀਨੀਅੰਸ ਹੋ ਗਿਆ, ਚਾਹੇ ਮਤਲਬ ਵੀ ਆਰ ਟਾਕਿੰਗ ਅਬਾਊਟ ਰਿਟੇਲ ਬਿਜ਼ਨਸ। ਸੋ ਰਿਟੇਲ ਬਿਜ਼ਨਸ ਦੀ ਆਪਾਂ ਗੱਲ ਕਰਦੇ ਹਾਂ, ਉਹਦੇ ਚ ਕੈਟਾਗਰੀਜ਼ ਉਹਦੀਆਂ ਡਿਫਰੈਂਟ ਹੋ ਸਕਦੀਆਂ ਰਿਟੇਲ ਦੀਆਂ। ਤੇ ਮੇਨਲੀ ਚਲੋ ਕਨਵੀਨੀਅੰਸ ਹੋ ਗਿਆ, ਤੁਹਾਡਾ ਰੈਸਟੋਰੈਂਟ ਹੋ ਗਿਆ, ਫੂਡ ਬਿਜ਼ਨਸ ਹੋ ਗਏ, ਰਾਈਟ, ਤੇ ਫਰੈਂਚਾਈਜ਼ ਹੋ ਗਏ, ਨਾਨ ਫਰੈਂਚਾਈਜ਼ ਹੋ ਗਏ। ਉਸ ਬਾਰੇ ਜਾਣ ਜਿਸ ਤਰ੍ਹਾਂ ਲਾਂਡਰੋਮੈਟਸ ਵਗੈਰਾ ਹੋ ਗਏ, ਕਈਆਂ ਨੇ ਕਾਫੀ ਲਾਂਡਰੋਮੈਟ ਦੀ ਖੋਲ੍ਹੇ ਸਨ। ਦੇਖੋ ਅੱਗੇ ਪਹਿਲਾਂ ਕਿਸੇ ਵੇਲੇ ਟੈਕਸੀ ਬਿਜ਼ਨਸਿਸ ਵੀ ਚੱਲਦੇ ਸੀਗੇ ਕਾਫੀ ਜ਼ਿਆਦਾ। ਹੁਣ ਹੁੰਦਾ ਕੀ ਹੈ ਕਿ ਤੁਸੀਂ ਇੱਕ ਚੀਜ਼ ਦੇਖੋਗੇ ਕਿ ਜੇ ਤੁਸੀਂ ਮੈਂ ਵਟ ਆਈ ਨੋਟਿਸ ਕਿ ਜਿਹੜੀ ਕਮਿਊਨਿਟੀ ਜਿਸ ਫੀਲਡ 'ਚ ਵੜੀ ਸੀ, ਹੁਣ ਤੁਹਾਡੇ ਕੋਲ ਲੈਟਸ ਸੇ ਤੁਸੀਂ ਇੱਥੇ ਕੰਮ ਕਰ ਰਹੇ ਹੋ, ਤੁਹਾਡਾ ਕੋਈ ਰਿਸ਼ਤੇਦਾਰ ਇੱਥੇ ਆਇਆ, ਹਾਂਜੀ, ਤੁਸੀਂ ਜਿਸ ਫੀਲਡ 'ਚ ਤੁਸੀਂ ਉਹਨੂੰ ਉਸੇ ਹੀ ਕਹੋਗੇ ਕਿ ਵੀ ਇਹ ਨੈਚੁਰਲੀ ਜਦੋਂ ਹੁਣ ਮੈਨੂੰ ਇਹੀ ਆਉਂਦਾ ਤਾਂ ਮੈਂ ਤੈਨੂੰ ਉਹੀ ਦੱਸ ਸਕਦਾ ਹਾਂ। ਇਸ ਤਰ੍ਹਾਂ ਵੀ ਜੇ ਕੋਈ ਬੰਦਾ ਆਉਂਦਾ ਤੁਹਾਡੇ ਕੋਲ ਰਿਸ਼ਤੇਦਾਰ, ਉਹ ਦੇਖਦਾ ਕਿ ਬੰਦੇ ਸਕਸੈਸਫੁਲ ਹੈ ਇਸ ਚੀਜ਼, ਤੇ ਉਹਨਾਂ ਨੂੰ ਵੀ ਲੱਗਦਾ ਕਿ ਅਸੀਂ ਵੀ ਇਸ ਫੀਲਡ 'ਚ ਵੜੀਏ। ਜਿੱਦਾਂ ਪਹਿਲਾਂ ਕਿਸੇ ਵੇਲੇ ਕੋਰੀਅਨ ਪੀਪਲ ਹੁੰਦੇ ਸੀ ਕਨਵੀਨੀਅੰਸ, ਠੀਕ ਹੈ ਜੀ। ਸੋ ਉਹ ਸਾਰੇ ਤੁਹਾਨੂੰ ਉਹਦੇ ਵਿੱਚ ਚਾਈਨੀਜ਼ ਕੋਰੀਅਨ ਦੇਖਦੇ ਸੀ, ਹੁਣ ਉਹ ਟੇਕ ਓਵਰ ਕਰ ਲਿਆ ਆਪਣੇ ਸਾਊਥ ਏਸ਼ੀਅਨਸ ਨੇ, ਠੀਕ ਹੈ ਜੀ। ਹੁਣ ਅੱਗੇ ਕਿਸੇ ਵੇਲੇ ਟੈਕਸੀ ਹੁੰਦਾ ਸੀਗਾ ਕਿ ਆਏ ਜੀ ਚਲੋ ਟੈਕਸੀ ਪਲੇਟ ਲੈ ਲਈ ਤੇ ਉਹ ਕਰ ਲਿਆ ਤੇ ਤਾਂ ਚਲੋ ਤੁਹਾਡਾ ਆਪਣਾ ਗੁਜ਼ਾਰਾ ਚੱਲਣਾ ਪਿਆ। ਉਹ ਤਾਂ ਹੁਣ ਊਬਰ ਕਰਕੇ ਉਹ ਕੰਮ ਆਪਣਾ ਫਿਨਿਸ਼ ਹੋ ਗਿਆ। ਟਰੱਕਿੰਗ ਹੈ, ਟਰੱਕਿੰਗ ਤਾਂ ਅਜੇ ਵੀ ਹੈ। ਟਰੱਕਿੰਗ ਇਫ ਸਮਨ ਕੈਨ ਸਟਾਰਟ, ਉਹਦੇ ਵਿੱਚ ਪੀਪਲ ਹੈਵ ਡਨ ਵੰਡਰਸ ਇਨ ਦੈਟ ਕਿ ਟਰੱਕਿੰਗ ਚ ਵੱਡਾ ਬਿਜ਼ਨਸ ਹੈ, ਰਿਸਕੀ ਬਿਜ਼ਨਸ ਹੈ। ਮਤਲਬ ਸਟਾਰਟ ਕਰਨ ਨੂੰ ਬੰਦਾ ਹੌਲੀ, ਜੇ ਬੰਦਾ ਜੌਬ ਕਰਦਾ ਹੈ ਉਹਦੇ ਓਨਰ ਆਪਰੇਟਰ ਹੋ ਸਕਦਾ ਵੱਧ ਤੋਂ ਵੱਧ 100,000 ਨਾਲ, ਮਤਲਬ ਉਹ ਜੇ ਉਹੀ ਕਹਿ ਰਿਹਾ ਫਿਰ ਸਟਿਲ ਦੇयर ਦ ਆਪਸ਼ਨ ਇਜ਼ ਸਟਿਲ ਦੇयर। ਪਰ ਜੇ ਅਸੀਂ ਦੇਖੋ ਆਈ ਥਿੰਕ ਵਟ ਵੀ ਆਰ ਲੁਕਿੰਗ ਐਟ ਕਿ ਬਿਜ਼ਨਸ ਦੀ ਸਕੇਲੇਬਿਲਿਟੀ, ਹਾਂਜੀ ਦੈਟਸ ਸੋ ਇੰਪੋਰਟੈਂਟ। ਹਾਂ, ਸੋ ਬਿਜ਼ਨਸ ਦੇ ਵਿੱਚ ਇਹ ਹੈ ਕਿ ਜੇ ਹੁਣ ਤੁਸੀਂ ਲੈਟਸ ਸੇ 100,000 ਦਾ ਕੋਈ ਵੀ ਬਿਜ਼ਨਸ ਲੈਣੇ, ਜੌਬ ਹੈ, ਸਹੀ ਹੈ, ਰਾਈਟ। ਤੁਸੀਂ ਸਿਰਫ ਆਪਣੀ ਜੌਬ ਬਾਏ ਕੀਤੀ ਹੈ ਤੇ ਤੁਸੀਂ $50,000 ਤੁਸੀਂ ਉੱਦਾਂ ਕਮਾਉਣ ਦੇ ਬਜਾਏ $1,00,000 ਦਾ ਕੋਈ ਵੀ ਬਿਜ਼ਨਸ ਲੈ ਲਿਆ, ਸਿਰਫ ਜੌਬ ਹੈ, ਯੂ ਆਰ ਨਾਟ ਮੇਕਿੰਗ ਐਨੀਥਿੰਗ ਫॉर ਯੂਰ ਇਨਵੈਸਟਮੈਂਟ। 50-70,000 ਤੁਸੀਂ 60-70 ਘੰਟੇ ਸਮ ਕਰਕੇ ਜੇ ਤੁਸੀਂ 50-60,000 ਕੱਢਦੇ ਤਾਂ ਇਟ ਇਜ਼ ਦੈਟ। ਪਰ ਡਿਫਰੈਂਸ ਕੀ ਹੈ? ਡਿਫਰੈਂਸ ਇਹ ਹੈ ਕਿ ਤੁਹਾਨੂੰ ਇੱਕ ਉਹਦੀ ਸਕੇਲੇਬਿਲਿਟੀ ਹੈ ਕਿ ਤੁਸੀਂ ਇੱਕ ਹੈ, ਇੱਕ ਦੇ ਦੋ ਦੇ ਤਿੰਨ ਜਾਂ ਅੱਗੇ ਤੁਸੀਂ ਉਸ ਚੀਜ਼ ਨੂੰ ਗਰੋ ਕਰ ਸਕਦੇ। ਸੋ ਟਰੱਕਿੰਗ ਇਜ਼ ਸਟਿਲ ਦੇयर, ਰਾਈਟ, ਕਿ ਤੁਸੀਂ ਉਹਨੂੰ ਐਂਟਰ ਕਰ ਸਕਦੇ ਤਾਂ ਇਸ ਚੀਜ਼ ਨੂੰ ਕਰ ਸਕਦੇ ਆ। ਕਈ ਬਿਜ਼ਨਸਿਸ ਜਿਹੜੇ ਹੁਣ ਲੋਕਾਂ ਦੀ ਨਿਗਾਹ, ਜਿੱਦਾਂ ਹੁਣ ਲਾਂਡਰੋਮੈਟ ਵਗੈਰਾ ਵੀ ਪਹਿਲਾਂ ਹੁੰਦੇ ਸੀ, ਉਹ ਹੈਗੇ ਨੇ ਆਪਣੀ ਜਿਹੜੇ ਲੋਕ ਨੇ ਸ਼ੁਰੂ ਦੇ ਵਿੱਚ ਤਾਂ ਖੈਰ ਬਾਹਰ ਬਿਜ਼ਨਸ ਵਗੈਰਾ ਉਹਨਾਂ ਦੇ ਜਾਂਦੇ ਨਹੀਂ, ਬਾਅਦ ਵਿੱਚ ਦੇ ਕੈਨ ਗੋ ਇਨਟੂ ਪੀਜ਼ਾ ਸਟੋਰਸ ਵਗੈਰਾ ਹੈਗੇ ਨੇ, ਪੀਜ਼ਾ ਨੂੰ ਆਪਣੇ ਲੋਕ ਜ਼ਿਆਦਾ ਪੈਂਦੇ। ਹੁਣ ਮੈਂ ਦੇਖਿਆ ਕਾਫੀ ਇੰਡੀਅਨ ਰੈਸਟੋਰੈਂਟਸ ਜਿਹੜੇ ਹੈਗੇ ਨੇ ਉਹ ਖੁੱਲ੍ਹ ਰਹੇ ਨੇ, ਪਰ ਉਹ ਵੀ ਧੜਾ ਖੁੱਲ੍ਹ ਰਹੇ ਨੇ। ਪਰ ਇੱਕ ਚੀਜ਼ ਦਾ ਮੈਂ ਹੋਰ ਤੁਹਾਨੂੰ ਧਿਆਨ ਦੇਣ ਨੂੰ ਕਹੂੰਗਾ, ਮੈਂ ਹੁਣ ਇੱਕ ਇੱਥੇ ਹੀ ਲੋਕੇਸ਼ਨ ਦੇਖ ਰਿਹਾ ਸੀ, ਉਹਦੇ ਵਿੱਚ 4 ਸਟੋਰ ਵਿਦਿਨ 1 ਕਿਲੋਮੀਟਰ ਸਾਰੇ ਹੀ ਜਿਹੜੇ ਮੈਕਸੀਕਨ ਫੂਡ ਦੇ ਖੁੱਲ੍ਹ ਗਏ, ਰਾਈਟ। ਕੋਈ ਬਰੀਟੋ ਬॉयਜ਼ ਹੈ, ਕੋਈ ਇਹ ਹੈ, ਕੋਈ ਉਹ ਹੈ, ਕੋਈ ਬਰੀਟੋ ਬॉल ਹੈ, ਇੰਨਾ ਕੁ ਤਾਂ। ਔਰ ਮੈਨੂੰ ਇਹ ਵੀ ਪਤਾ ਕਿ ਸਾਰੇ ਆਪਣੇ ਸਾਊਥ ਏਸ਼ੀਅਨ ਕਮਿਊਨਿਟੀ ਦੇ ਸੀ, ਚਾਰੋਂ ਬੰਦੇ। ਤੁਸੀਂ ਆਪਣਾ ਬਿਜ਼ਨਸ ਨੂੰ ਇੰਨਾ ਡਿਲਿਊਟ ਨਾ ਕਰੋ ਕਿ ਵੀ ਤੁਸੀਂ ਉਹਦੇ ਵਿੱਚ ਸਾਰੇ ਸਟਰਗਲ 'ਚ ਆ ਗਏ। ਪਹਿਲਾਂ ਇੱਕ ਬਿਜ਼ਨਸ ਅੱਛਾ ਚੱਲ, ਹੁਣ ਇੱਕ ਬਿਜ਼ਨਸ ਚੱਲ ਰਿਹਾ, ਉਹਦੇ ਕੋਲ ਉਨੀ ਕੀ ਕਲਾਇੰਟੇਲ ਹੈ, ਰਾਈਟ, ਕਿ ਤੁਸੀਂ ਆਲਰੇਡੀ ਫੂਡ ਗਰੁੱਪਸ ਨਾਲ ਕੰਪੀਟ ਕਰ ਰਹੇ, ਸ਼ਾਵਰਮਾਸ ਨਾਲ ਕੰਪੀਟ ਕਰ ਰਹੇ, ਇੰਡੀਆ ਰੈਸਟੋਰੈਂਟ, ਗੋਰੇ ਰੈਸਟੋਰੈਂਟ ਤੁਸੀਂ ਉਹ ਖੋਲ੍ਹੇ। ਅਤੇ ਜਿਹੜਾ ਬੰਦਾ ਖੋਲ੍ਹੇ ਉਹਨੂੰ ਰਿਸਰਚ ਇੰਨੀ ਤਾਂ ਕਰਨੀ ਚਾਹੀਦੀ ਹੈ ਨਾ ਕਿ ਇੱਥੇ ਵਿਦਿਨ ਵਾਕਿੰਗ ਡਿਸਟੈਂਸ 'ਤੇ ਇੱਕ ਸਟੋਰ ਹੈ। ਇੱਕ ਹੋ ਗਿਆ, ਚਲੋ ਦੂਜਾ ਵੀ ਮੈਂ ਮੰਨ ਲਿਆ ਕਿ ਚਲੋ ਕਿਸੇ ਦੂਸਰੇ ਨੇ ਤਾਂ ਖੋਲ੍ਹਿਆ, ਜਿਹੜਾ ਤੀਜੇ ਨੇ ਖੋਲ੍ਹਿਆ ਉਹਨੇ ਕੀ ਸੋਚ ਕੇ ਖੋਲ੍ਹਿਆ, ਤੇ ਜਿਹਨੇ ਚੌਥਾ ਖੋਲ੍ਹਿਆ ਉਹਨੇ ਕੀ ਸੋਚ ਕੇ ਖੋਲ੍ਹਿਆ। ਤੁਹਾਡੀ ਗੱਲ 'ਚ ਆਪਾਂ ਇਹ ਗੱਲ ਕਰੀਏ, ਪਹਿਲਾ ਤਾਂ ਹੋ ਗਿਆ ਜੇ ਤੁਸੀਂ ਬਿਜ਼ਨਸ ਖੋਲ੍ਹਣਾ ਐਕਸਪੀਰੀਅੰਸ, ਸੈਕਿੰਡ ਹੋ ਗਈ ਰਿਸਰਚ। 100%। ਜੇ ਤੁਸੀਂ ਰਿਸਰਚ ਨਹੀਂ ਕਰੋਗੇ ਐਂਡ ਡਿਸਟੈਂਸ, ਹਾਂ, ਤੁਹਾਨੂੰ ਇੰਨੀ ਸਮਝ ਆਉਣੀ ਚਾਹੀਦੀ ਕਿ ਜਿਹੜੀ ਹੁਣ ਆਪਣੇ ਵੱਡੀਆਂ ਕਾਰਪੋਰੇਸ਼ਨਸ ਨੇ ਉਹ ਕਿਉਂ ਇੱਕ ਪੈਰਾਮੀਟਰ ਸੈੱਟ ਕਰਦੇ ਆ, ਰਾਈਟ, ਕਿ ਜੇ ਤੁਸੀਂ ਹੁਣ ਆਪਣਾ ਆਹ ਖੋਲ੍ਹਣਾ ਲੈਟਸ ਸੇ UPSC ਦਾ ਸਟੋਰ, ਰਾਈਟ, ਮੇਰੇ ਕਲਾਇੰਟਸ ਨੇ ਉਹਨਾਂ ਨੇ ਉਹਦੇ ਵਿੱਚ ਇੱਕ ਏਰੀਆ ਕਿ ਤੁਸੀਂ ਆਹ 2 ਜਾਂ 5 ਕਿਲੋਮੀਟਰ ਦੇ ਰੇਡੀਅਸ ਦੇ ਵਿੱਚ ਦੂਜਾ ਨਹੀਂ ਖੁੱਲ੍ਹੇਗਾ, ਰਾਈਟ। ਸੋ ਹੁਣ ਇਹਦੇ ਵਿੱਚ ਇਹ ਵੀ ਦੇਖਣਾ ਕਿ ਇਹ ਨਹੀਂ ਹੈ ਕਿ ਤੁਸੀਂ UPS ਨਹੀਂ ਹੈ ਤਾਂ ਉਹਦੇ ਦੂਜੇ ਨਾਮ ਵਾਲਾ ਬਿਜ਼ਨਸ ਖੋਲ੍ਹ ਦਿਓ। ਹੁਣ ਬਰੀਟੋ ਬॉयਜ਼ ਨੇ ਕਹਿ ਦਿੱਤਾ ਲੈਟਸ ਜੀ 5 ਕਿਲੋਮੀਟਰ ਦਾ ਰੇਡੀਅਸ ਨਹੀਂ ਖੋਲ੍ਹਣਾ, ਤੁਸੀਂ ਉੱਥੇ ਬਰੀਟੋ ਬॉल ਖੋਲ੍ਹ ਲਿਆ। ਆਪਣੀ ਸੈਂਸ ਤਾਂ ਉਸ ਚੀਜ਼ ਨੂੰ ਵਰਤਣੀ ਨਾ ਕਿ ਤੁਸੀਂ ਐਗਜ਼ੈਕਟ ਸੇਮ ਬਿਜ਼ਨਸ ਦੇ ਵਿੱਚ ਤੁਸੀਂ ਇੱਕ ਉਸ ਰੇਡੀਅਸ ਚਾਹੋਗੇ, ਤੁਸੀਂ ਜਿਹੜਾ ਚੱਲਦਾ ਪਿਆ ਉਹਦਾ ਵੀ ਖਰਾਬ ਕਰੋਗੇ। ਸੋ ਇਹ ਬਿਲਕੁਲ ਨਹੀਂ ਹੋਣਾ। ਇੱਕ ਚੀਜ਼ ਮੈਨੂੰ ਹੋਰ ਦੱਸੋ, ਫਰੈਂਚਾਈਜ਼ੀ ਤੇ ਨਾਨ ਫਰੈਂਚਾਈਜ਼ ਬਿਜ਼ਨਸ 'ਚ ਜੇ ਆਪਾਂ ਡਿਫਰੈਂਸ਼ੀਏਟ ਕਰਨਾ ਹੋਵੇ,
ਵਟ ਆਰ ਦਾ ਬੈਨੀਫਿਟਸ ਆਫ ਫਰੈਂਚਾਈਜ਼ ਬਿਜ਼ਨਸ ਤੇ ਨਾਨ ਫਰੈਂਚਾਈਜ਼? ਜੇ ਕੋਈ ਬੰਦਾ ਅੱਜ ਨਵਾਂ ਬਿਜ਼ਨਸ 'ਚ ਐਂਟਰ ਕਰਨਾ ਚਾਹੁੰਦਾ, ਜੋ ਆਪਾਂ ਸਿਨੈਰੀਓ ਡਿਸਕਸ ਕਰ ਰਹੇ ਹਾਂ, ਜਿਹੜੇ ਫਸਟ ਟਾਈਮ ਬਿਜ਼ਨਸ ਚਾਹੁੰਦੇ ਆ, ਉਹਨਾਂ ਨੂੰ ਫਰੈਂਚਾਈਜ਼ ਬਿਜ਼ਨਸ ਲੈਣਾ ਚਾਹੀਦਾ ਜਾਂ ਨਾਨ ਫਰੈਂਚਾਈਜ਼ ਬਿਜ਼ਨਸ ਲੈਣਾ ਚਾਹੀਦਾ? ਦੇਖੋ, ਫਰੈਂਚਾਈਜ਼ ਨਾਨ ਫਰੈਂਚਾਈਜ਼ ਦੇ ਵਿੱਚ ਦੋ ਚੀਜ਼ਾਂ ਨੇ। ਉਹਦੇ ਵਿੱਚ ਇਹ ਹੈ ਕਿ ਜਿਹਨੂੰ ਤਾਂ ਐਕਸਪੀਰੀਅੰਸ ਹੈ ਖੁਦ ਤੇ ਕੌਨਫੀਡੈਂਸ ਹੈ ਆਪਣੀ ਇੱਕ ਚੀਜ਼ ਦੇ ਉੱਤੇ, ਉਹ ਫਰੈਂਚਾਈਜ਼ ਦੇ ਵਿੱਚ ਸਿੱਧਾ ਨਹੀਂ ਜਾਂਦਾ। ਫਰੈਂਚਾਈਜ਼ ਦੇ ਵਿੱਚ ਕੀ ਹੈ, ਤੁਹਾਨੂੰ ਇੱਕ ਸਪੋਰਟ ਸਿਸਟਮ ਹੈ, ਇੱਕ ਪ੍ਰੂਵਨ ਸਿਸਟਮ ਹੈ, ਰੈਡੀ ਸਿਸਟਮ ਹੈ, ਉਹਦਾ ਟਰੈਕ ਰੈਕਡ ਹੈ, ਉਹ 'ਚ ਤੁਹਾਨੂੰ ਗਾਈਡੈਂਸ ਹੈ, ਉਹ ਤੁਹਾਨੂੰ ਪੈਂਦੀ ਸੱਟੇ ਮਿਲਦੀ ਹੈ, ਤੁਹਾਨੂੰ ਇੱਕ ਇਮੀਡੀਏਟਲੀ ਸਪੋਰਟ ਸਿਸਟਮ ਮਿਲ ਜਾਂਦਾ। ਉਹਦੇ ਵਿੱਚ ਹੁਣ ਦੇਖਣ ਵਾਲੀ ਚੀਜ਼ ਕੀ ਹੈ, ਜਿਹੜੇ ਲੋਕੀ ਕਈ ਬ੍ਰੈਂਡ ਨਿਊ ਫਰੈਂਚਾਈਜ਼ ਲੈਂਦੇ ਆ ਜਾਂ ਰੀਸੇਲ ਵਾਲੀ ਲੈਂਦੇ ਆ, ਮੈਨੂੰ ਬ੍ਰੈਂਡ ਨਿਊ ਫਰੈਂਚਾਈਜ਼ ਦੇ ਵਿੱਚ ਕਾਫੀ ਰਿਸਕ ਲੱਗ ਰਿਹਾ, ਕਾਫੀ ਮੈਨੂੰ ਆਈ ਵਿਲ ਕੌਸ਼ਨ ਜਿਹੜੇ ਆਪਣੇ ਕਮਿਊਨਿਟੀ ਪੀਪਲ ਨੇ, ਕਿਉਂਕਿ ਮੈਂ ਕਿ ਬਹੁਤ ਬਿਜ਼ਨਸਿਸ ਦੇਖੇ ਨੇ, ਲੋਕੀ ਦੇ ਕਈ ਵਾਰੀ ਆਏ ਨੇ, ਦੇ ਪਿਕਡ ਅਪ ਦੋਜ਼ ਫਰੈਂਚਾਈਜ਼ਿਸ, ਪਰ ਦੇ ਆਰ ਹਰਟਿੰਗ ਬੈਡ। ਉਹਦਾ ਰੀਜ਼ਨ ਇਹ ਹੈ ਕਿ ਹੁਣ ਇੱਕ ਸਟੋਰ ਲਿਆ 1500-1800 ਸਕੁਅਰ ਫੁੱਟ ਦਾ, ਉਹਨੂੰ ਤੁਹਾਨੂੰ ਫਿਨਿਸ਼ ਕਰਨ ਨੂੰ $2-3 ਲੱਖ ਲੱਗਦਾ ਹੈ, ਉਹ ਪਹਿਲਾਂ ਹੀ 6 ਲੱਖ ਦੇ ਰਿਹਾ, 2-2.5 ਲੱਖ ਦੀ ਲਿਫਟ ਬੰਦਾ ਪਹਿਲਾਂ ਹੀ ਲੈ ਗਿਆ। ਹੁਣ ਜਦੋਂ ਤੁਸੀਂ ਕੋਈ ਵੀ ਨਵਾਂ ਬਿਜ਼ਨਸ ਖੋਲ੍ਹਣਾ, ਨਵਾਂ ਬਿਜ਼ਨਸ ਖੋਲ੍ਹਣ ਤੋਂ ਬਾਅਦ ਤੁਹਾਨੂੰ ਇੱਕ ਬ੍ਰੇਕ ਈਵਨ ਪੁਆਇੰਟ ਪਹੁੰਚਣਾ ਪੈਣਾ, ਦੈਟ ਵਿਲ ਟੇਕ ਮਿਨੀਮਮ 6 months, ਕੁਡ ਬੀ ਈਅਰ, ਰਾਈਟ? ਸੋ ਤੁਸੀਂ ਇਹ ਹੈ, ਤੁਸੀਂ 35 ਸੱਟੇ ਦੇ ਤੁਸੀਂ 50,000 ਦੀ ਸੇਲ ਨਹੀਂ ਕਿ ਲਿਆਣੀ ਵੀਕ ਦੀ, ਸਹੀ ਹੈ, ਰਾਈਟ? ਤੁਹਾਨੂੰ 5, 10, 15, 20 ਕਿੰਨੀ ਫਾਸਟ ਤੁਸੀਂ ਜਾ ਸਕਦੇ ਹੋ, ਸਟਿਲ ਇਟ ਵਿਲ ਨੈਵਰ ਬੀ ਕਿ ਤੁਸੀਂ ਖੋਲ੍ਹ ਲਿਆ ਤਾਂ 70,000 ਦੀ ਸੇਲ ਆ। It doesn't happen. You have to build the business. You have to build the business. So ਉਹ ਤੁਹਾਨੂੰ EMPLOYEE ਉਸੇ ਵੇਲੇ ਆ ਗਏ, ਤੁਹਾਡਾ ਸਾਰਾ ਜਿਹੜਾ ਉਹਦੀ ਇੰਸਟਾਲਮੈਂਟਸ ਆ ਮੌਰਗੇਜ ਦੀ ਉਹ ਸ਼ੁਰੂ ਹੋ ਗਈ ਆ, ਤੁਹਾਨੂੰ ਆਪਣਾ ਜਿਹੜਾ ਤੁਸੀਂ ਆਪਣਾ ਸਾਰਾ ਫੂਡ ਕਾਸਟ, ਜਿਹੜਾ ਰੈਂਟ, ਯੂਟਿਲਿਟੀਜ਼, ਐਵਰੀਥਿੰਗ ਆ ਗਿਆ, ਉਹ ਅਪ ਫਰੰਟ ਕਾਸਟ ਆ ਗਈ, ਰਿਗਾਰਡਲੈਸ ਆਫ ਯੂ ਸੈਲ ਔਰ ਯੂ ਡੋਂਟ ਸੈਲ। ਸੋ ਉਹ ਤੁਹਾਨੂੰ ਇੱਕ ਬ੍ਰੇਕ ਈਵਨ ਪੁਆਇੰਟ ਪਹੁੰਚਦੇ 6 ਮਹੀਨੇ ਲੱਗਦੇ ਨੇ। ਸੋ ਉਹ ਵੀ ਤੁਸੀਂ ਲੱਖ 1.5 ਲੱਖ ਐਡ ਕਰ ਲਓ। ਸੋ ਉਹਨਾਂ ਦੇ ਮੁਕਾਬਲੇ ਦੇ ਵਿੱਚ ਮੈਨੂੰ ਰੀਸੇਲ ਬਿਜ਼ਨਸ ਜਿਹੜੇ ਸੀ ਫਰੈਂਚਾਈਜ਼ਿਸ ਦੇ ਵਿੱਚ, ਉਹਨਾਂ ਦੇ ਵਿੱਚ ਇਹ ਸੀਗਾ ਕਿ ਤੁਹਾਨੂੰ ਇੱਕ ਪ੍ਰੂਵਨ ਆਲਰੇਡੀ ਨੰਬਰ ਮਿਲ ਰਿਹਾ, ਰਾਈਟ? ਉਹ ਬੰਦੇ ਨੇ ਜੇ 5 ਲੱਖ ਮੰਗ ਰਿਹਾ ਤਾਂ ਉਹਨੂੰ 2-2.5 ਲੱਖ ਦੀ ਸੇਲ ਤੁਹਾਨੂੰ ਪ੍ਰੂਵ ਕਰਨੀ ਪੈਣੀ ਹੈ, ਸਮ ਬੇਸ, ਤੁਹਾਡੇ ਕੋਲ ਆਲਰੇਡੀ ਬੇਸ ਹੈ, ਰਾਈਟ? ਸੋ ਤੁਸੀਂ ਉਸ ਚੀਜ਼ ਨੂੰ ਫੜ ਕੇ, ਤੁਹਾਡਾ ਰਿਸਕ ਘੱਟ ਹੈ, ਤੇ ਤੁਸੀਂ ਉਹਨੂੰ ਇੰਪਰੂਵ ਕਰਨਾ, ਅੱਗੇ ਤੁਸੀਂ ਉਹਨੂੰ ਇੰਪਰੂਵ ਕਰਨਾ ਜਾਂ ਐਕਸਪੈਂਡ ਕਰਨਾ ਜਾਂ ਮਲਟੀਪਲਾਈ ਕਰਨਾ, ਠੀਕ ਹੈ? ਤਿੰਨੋਂ ਚੀਜ਼ਾਂ ਨੇ। ਪਰ ਉਹਦੇ ਵਿੱਚ ਹੁੰਦਾ ਕੀ ਹੈ ਕਿ ਤੁਹਾਡਾ ਜਿਹੜਾ ਇੱਕਦਮ ਜਿਹੜਾ ਡੁੱਬਣ ਦਾ ਚਾਂਸ ਹੈ ਉਹ ਨਹੀਂ ਹੈ। ਤੁਸੀਂ ਜਿੰਨੀ ਮਰਜ਼ੀ ਤਕੜੀ ਫਰੈਂਚਾਈਜ਼ ਫੜ ਲਓ, ਜੇ ਕਿਸੇ ਲੋਕੇਸ਼ਨ 'ਤੇ ਸੂਟ ਨਹੀਂ ਕੀਤੀ ਤੇ ਟਮਾਟੋ ਤੋਂ ਵੱਡਾ ਤਾਂ ਨਾਮ ਕੋਈ ਨਹੀਂ, ਉਹ ਵੀ ਬੰਦ ਹੁੰਦੇ ਦੇਖਦੇ, ਰਾਈਟ? ਸੋ ਇਹ ਤਾਂ ਖੈਰ ਫਾਰ ਐਗਜ਼ਾਮਪਲ, ਤੁਸੀਂ ਜਿਹੜੇ ਮੋਸਟ ਬਿਜ਼ਨਸਿਸ ਹੈ ਉਹਨਾਂ ਦੇ ਵਿੱਚ ਤੁਸੀਂ ਦੇਖੋਗੇ ਕਿ ਉਹ ਡੁੱਬਦੇ ਨੇ। ਕਿਉਂ? ਤੁਸੀਂ ਫਰੈਂਚਾਈਜ਼ ਖੋਲ੍ਹ ਲਈ, ਪਹਿਲੀ ਗੱਲ ਤਾਂ ਤੁਹਾਡੇ ਕੋਲ, ਹੁਣ ਮੇਰੇ ਕੋਲ ਇੱਕ ਕਲਾਇੰਟ ਸੀ, ਉਹਨਾਂ ਨੇ ਆਪਣੇ ਮੁੰਡੇ ਨੂੰ ਖੋਲ੍ਹਤੀ 22-23 ਸਾਲ ਦੇ ਨੂੰ। ਕਈ ਵਾਰ ਬੱਚੇ ਕਈ ਵਾਰ ਪੇਰੈਂਟਸ ਇਮੋਸ਼ਨਲ ਹੋ ਕੇ ਅਤੇ ਬੱਚਿਆਂ ਦੀ ਉਸ ਚੀਜ਼ ਆ ਜਾਂਦੇ, ਹਰੇਕ ਨੂੰ ਆਪਣਾ ਬੱਚਾ ਸਮਾਰਟ ਲੱਗਦਾ, ਪਰ ਕੀ ਉਹ ਸਹੀ ਮੈਨੇ 'ਚ ਬਿਜ਼ਨਸਮੈਨ ਹੈ? ਕੀ ਉਹਨੂੰ ਉਸ ਚੀਜ਼ ਦੀ ਸਮਝ ਹੈ? ਉਹ ਬੰਦੇ ਤੇ ਆਈ ਵਾਸ ਫੀਲਿੰਗ ਸੌਰੀ ਕਿ ਉਹਨੇ ਸਾਰੀ ਉਮਰ ਫੈਕਟਰੀ 'ਚ ਕੰਮ ਕਰਕੇ ਜਿਹੜੇ ਪੈਸੇ ਇਕੱਠੇ ਕੀਤੇ ਸੀ $2.5-3 ਲੱਖ, ਸਾਰੀ ਉਮਰ ਦੀ ਉਹਦੀ ਜਿਹੜੀ ਅਰਨਿੰਗ ਸੀ ਉਹਨੇ ਬਿਜ਼ਨਸ 'ਚ ਪਾਤੀ, ਉਹ ਮੁੰਡੇ ਨੇ ਬਿਜ਼ਨਸ ਡੁਬੋਤਾ, ਰਾਈਟ? ਸੋ ਇਹ ਜਿਹੜੀਆਂ ਚੀਜ਼ਾਂ ਨੇ, ਇਸ ਵਾਸਤੇ ਮੈਂ ਬਿਜ਼ਨਸ ਆਮ ਵੈਰੀ ਕੰਸਰਨਡ ਐਂਡ ਕੌਸ਼ੀਅਸ ਕਿ ਤੁਸੀਂ ਨਵੇਂ 'ਤੇ ਹਿੰਮਤ ਤਾਂ ਹੀ ਕਰੋ ਜੇ ਤੁਸੀਂ ਪੂਰੀ ਤਰ੍ਹਾਂ ਕੌਨਫੀਡੈਂਟ ਦਾ ਐਕਸਪੀਰੀਅੰਸਡ ਹੈ। ਅਦਰਵਾਈਜ਼ ਡੋਂਟ ਟੱਚ ਦ ਨਿਊ ਫਰੈਂਚਾਈਜ਼। ਅਤੇ ਜੇ ਤੁਸੀਂ ਪਹਿਲਾਂ ਜੇ ਕਰਨੀ, ਤਾਂ ਵੀ ਜਿਹੜਾ ਪਹਿਲਾ ਕ੍ਰਾਈਟੀਰੀਆ ਕਿ ਤੁਹਾਨੂੰ ਉਸ ਫੀਲਡ ਦਾ ਪਹਿਲਾਂ ਐਕਸਪੀਰੀਅੰਸ ਹੋਣਾ ਚਾਹੀਦਾ। ਦੂਸਰਾ, ਤੁਸੀਂ ਰਿਸਰਚ ਦੇਖੋ ਕਿ ਤੁਹਾਡਾ ਕੰਪੀਟੀਸ਼ਨ ਕੀ ਹੈ, ਰਾਈਟ? ਔਰ ਤੀਸਰਾ ਜਿਹੜਾ ਹੈਗਾ ਕਿ ਤੁਸੀਂ ਉਸ ਚੀਜ਼ ਨੂੰ ਥੋਰੋਲੀ ਉਹਨੂੰ ਮੈਨੇਜ ਕਰੋ। ਪਰ ਜੇ ਤੁਸੀਂ ਰੀਸੇਲ ਦੇ ਵਿੱਚ ਇਹ ਹੋ ਜਾਂਦਾ ਕਿ ਜਿਹੜਾ ਚੰਗਾ ਚੱਲਦਾ ਬਿਜ਼ਨਸ ਉਹ ਲੋਕੀ ਵੇਚਦੇ ਵੀ ਨਹੀਂ ਹੈ, ਰਾਈਟ? ਸੋ ਨਵਾਂ ਖੋਲ੍ਹਣ ਨੂੰ ਲੋਕੀ ਤਾਂ ਵੀ ਜਾਂਦੇ ਆ ਕਿ ਪੁਰਾਣੇ ਜਿਹੜਾ ਚੱਲਦਾ ਉਹ ਨਹੀਂ ਵੇਚਦਾ। ਨਹੀਂ, ਪਰ ਕਈ ਵਾਰੀ ਇਹ ਹੁੰਦਾ ਰੀਸੇਲ 'ਚ ਵੀ, ਜਿਵੇਂ ਚਲੋ ਮੈਂ ਨਹੀਂ ਕਹਿੰਦਾ ਵੀ ਸਿਟੀ 'ਚ ਉਹ ਚੀਜ਼ ਹੁੰਦੀ ਹੈ, ਥੋੜ੍ਹਾ ਬਾਹਰ ਨਿਕਲ ਕੇ ਕਈ ਵਾਰੀ ਲੋਕ ਹੁੰਦੇ ਆ ਜਿਨ੍ਹਾਂ ਨੇ ਰਿਟਾਇਰਮੈਂਟ ਲੈਣੀ ਹੁੰਦੀ ਹੈ, ਤਾਂ ਉਸ ਤਰ੍ਹਾਂ ਦੇ ਤੁਹਾਨੂੰ ਚੰਗੇ ਬਿਜ਼ਨਸ ਮਿਲ ਜਾਂਦੇ ਆ, ਉਹ ਤੁਹਾਨੂੰ ਥੋੜ੍ਹਾ ਜਿਹਾ ਹਿਸਾਬ ਨਾਲ ਵੀ ਮਿਲ ਜਾਂਦੇ ਪ੍ਰਾਈਸ ਵਾਈਜ਼। ਦੂਸਰਾ ਕਹਿੰਦਾ ਬਿਜ਼ਨਸ ਵੀ ਐਸਟੈਬਲਿਸ਼ਡ ਹੁੰਦੇ ਆ, ਤਾਂ ਉਹ ਬੰਦਿਆਂ ਦਾ ਇਹੀ ਹੁੰਦਾ ਵੀ ਮੈਂ ਸਾਰੀ ਉਮਰ ਇਸ ਬਿਜ਼ਨਸ ਤੋਂ ਕਮਾਈ ਕੀਤੀ, ਨਾਓ ਆਈ ਐਮ ਗੋਇੰਗ ਟੂ ਰਿਟਾਇਰ, ਚਲੋ ਜੇ ਮੈਨੂੰ 10 ਰੁਪਏ ਘੱਟ ਵੀ ਮਿਲ ਜਾਏ ਮੈਂ 10 ਰੁਪਏ ਘੱਟ ਦਾ ਵੀ ਦੇ ਦੂੰਗਾ, ਪਲੱਸ ਉਹਨਾਂ ਨੇ ਰੈਪੂਟੇਸ਼ਨ ਵੀ ਬਿਲਡ ਕਰਕੇ ਰੱਖੀ ਹੁੰਦੀ। ਉਹ ਤਾਂ ਹੈ ਹੀ, ਮੈਂ ਤਾਂ ਮੋਰ ਇਨ ਫੇਵਰ ਆਫ ਰੀਸੇਲ ਦੇ ਵਿੱਚ, ਪਰ ਉਹਦੇ ਵਿੱਚ ਤੁਸੀਂ ਐਟਲੀਸਟ ਉਹਨੂੰ ਵੈਰੀਫਾਈ ਕਰ ਸਕਦੇ। ਹੁਣ ਜਿਹੜਾ ਮੈਂ ਤੁਹਾਨੂੰ ਪਹਿਲਾਂ ਕਿਹਾ ਸੀਗਾ ਕਿ ਅੱਛਾ, ਵੈਰੀਫਾਈ ਤੋਂ ਵੀ ਮੈਂ ਤੁਹਾਨੂੰ ਬਾਅਦ ਵਿੱਚ ਇਸ ਨੂੰ ਕਹੂੰਗਾ ਕਿ ਵੈਰੀਫਾਈ ਤੁਸੀਂ ਕਰੋਗੇ ਕਿੱਦਾਂ ਜੇ ਤੁਹਾਨੂੰ ਐਕਸਪੀਰੀਅੰਸ ਨਹੀਂ ਹੈ। ਸਹੀ। ਹੁਣ ਜੇ ਲੈਟਸ ਸੇ ਕਨਵੀਨੀਅੰਸ ਸਟੋਰ ਹੈ, ਉਹਦੇ ਵਿੱਚ ਸਿਗਰਟ ਸੇਲ ਹੈ, ਉਹਦੇ ਵਿੱਚ ਗਰੋਸਰੀ ਸੇਲ ਹੈ, ਉਹਦੇ ਵਿੱਚ ਆਪਣਾ ਹੁਣ ਅੱਜ ਕੱਲ੍ਹ ਦਾ ਲਿਕਰ ਵੀ ਹੈ।
ਜਦੋਂ ਤੁਸੀਂ ਉਹਨੂੰ ਵੈਟ ਕਰਨਾ ਇਨਫੋਰਮੇਸ਼ਨ ਨੂੰ, ਜੇ ਤੁਹਾਨੂੰ ਇਹ ਨਹੀਂ ਪਤਾ ਕਿ ਚੀਜ਼ਾਂ ਮਾਰਕੀਟ 'ਚ ਕਿੰਨੇ ਦੀ ਆਉਂਦੀ ਹੈ, ਮਾਰਕਅਪ ਇਹਨਾਂ ਨੇ ਕਿੰਨਾ ਲਾਇਆ ਹੋਇਆ, ਤੇ ਫਿਰ ਤੁਸੀਂ ਉਹਨੂੰ ਵੈਰੀਫਾਈ ਕਿੱਦਾਂ ਕਰੋਗੇ? ਜਿਵੇਂ ਹੁਣ ਕਨਵੀਨੀਅੰਸ 'ਚ ਜਾਂਦੇ ਆ, ਤਕਰੀਬਨ ਆਮ ਤੌਰ ਤੇ 25% ਸਿੱਧਾ ਹੀ ਪ੍ਰੋਫਿਟ ਲਾਤਾ ਜੀ। ਹਾਂਜੀ, ਮਤਲਬ 25% ਥੋੜੀ ਹੁਣ ਹਰ ਚੀਜ਼ ਤੇ ਆਉਂਦਾ ਹੈ। ਹੁਣ ਲੋਟਰੀ ਹੈ 6% ਹੀ ਹੈ, ਲਿਕੁਰ ਹੈ 11% ਹੀ ਆ, ਤਾਂ ਮਤਲਬ ਉਹ ਤਾਂ ਹੈ। ਪਰ ਈਵਨ ਜਿਹੜੀ ਛੋਟੀ ਛੋਟੀ ਆਈਟਮ ਹੈ, ਉਹ ਕਨਵੀਨੀਅੰਸ ਕਿੰਨੀ ਆਈਟਮ ਹੈ, ਉਹ ਤੁਹਾਨੂੰ ਉਸ ਚੀਜ਼ ਦੀ ਸਾਰੀ ਜੇ ਔਰੋ ਨੌਲੇਜ ਕਰਕੇ ਹਾਂ ਆਪਣਾ ਮਾਰਕਅਪ ਲਾਉਣਾ ਨਹੀਂ ਯੂ ਸ਼ੁਡ ਬੀ ਏਬਲ ਟੂ ਇਨਵੈਸਟੀਗੇਟ। ਜੇ ਤੁਸੀਂ ਬਾਇਰ ਹੋ ਨਾ, ਕਿ ਇਨਵੈਸਟੀਗੇਟ ਤੁਸੀਂ ਤਾਂ ਹੀ ਕਰੋਗੇ ਜੇ ਤਾਂ ਨੌਲੇਜ ਹੋਏਗੀ, ਰਾਈਟ? ਸੋ ਮੈਂ ਇਹਦੇ ਵਿੱਚ ਕਾਫੀ ਗੇਮਸ ਖੇਡਦੇ ਦੇਖਿਆ ਲੋਕਾਂ ਨੂੰ। ਇਹਨਾਂ ਚੀਜ਼ਾਂ ਤੋਂ ਵੀ ਮੈਂ ਵਾਰਨ ਕਰਨਾ ਚਾਹੁੰਦਾ। ਹੁਣ ਕਿਸੇ ਨੇ ਆਪਣਾ ਇੰਡੀਅਨ ਗਰੋਸਰੀ ਸਟੋਰ ਸੀ, ਕੋਈ ਆਪਣਾ ਜਿਹਦਾ ਟ੍ਰੈਡੀਸ਼ਨ ਇਟ ਵਾਜ਼ ਨਾਟ ਇੰਡੀਅਨ ਪਰ ਗਰੋਸਰੀ ਸਟੋਰ ਸੀ, ਉਹਨਾਂ ਨੇ ਉਹ ਵੇਚ ਦਿੱਤਾ। ਤੇ ਜਦੋਂ ਉਹਨੇ ਟਰਾਇਲ ਕਰਨਾ ਸੀਗਾ, ਉਹਨੇ ਸਾਰੇ ਰਿਸ਼ਤੇਦਾਰ ਬੁਲਾ ਲਏ, ਕਰਤਾ ਕਿ ਆ ਕੇ ਸ਼ਾਪਿੰਗ ਕਰੋ ਪੂਰੀ ਰੱਜ ਕੇ, ਰਾਈਟ? ਸੋ ਬੰਦੇ ਲੱਗਿਆ ਕਿ ਰਸ਼ ਪਿਆ ਹੋਇਆ, ਪਰ ਬਾਅਦ ਵਿੱਚ ਉੱਥੇ ਕੁਛ ਵੀ ਨਹੀਂ ਸੀ। ਇੱਦਾਂ ਹੀ ਪੀਜ਼ਾ ਸਟੋਰ ਹੈ, ਕਿਸੇ ਨੇ ਫਲਾਇਰ ਪਾਤਾ, ਸੇਲ ਤੇ, ਤੁਸੀਂ ਸੇਲ ਤੇ ਕੀਤਾ, ਉਹਨਾਂ ਨੇ ਠੋਕ ਕੇ ਫਲਾਇਰ ਪਾਤਾ ਤੇ ਉਹਦੇ ਤੇ ਰੇਟ ਘਟਾਤਾ, ਤੁਸੀਂ ਆ ਕੇ ਲਾਈਨ ਲੱਗੀ ਪਈ ਸੀ, ਰਾਈਟ? ਸੋ ਇਸ ਵਾਸਤੇ ਜਦ ਤੱਕ ਤੁਹਾਨੂੰ ਅੰਡਰਸਟੈਂਡਿੰਗ ਨਹੀਂ ਹੈ ਤੇ ਤੁਸੀਂ ਇੱਦਾਂ ਵਿੱਚ ਵੜਦੇ ਤਾਂ ਉਹ ਤੁਸੀਂ ਗਲਤੀ ਨਾਲ ਥੋੜਾ ਜਿਹਾ ਮੈਂ ਇਹਦੇ ਚ ਐਡ ਕਰਨਾ ਚਾਹੁੰਦਾ। ਦੋ ਤਰ੍ਹਾਂ ਦਾ ਤੁਹਾਨੂੰ ਚੈੱਕ ਕਰਨ ਦੀ ਲੋੜ ਹੈ। ਇੱਕ ਤਾਂ ਬਿਜ਼ਨਸ ਬਾਏ ਕਰਨ ਤੋਂ ਪਹਿਲਾਂ ਤੁਸੀਂ ਬਿਜ਼ਨਸ ਨੂੰ ਬਾਹਰ ਬੈਠ ਕੇ ਆਪਦਾ ਉਹਨੂੰ ਵਾਚ ਕਰੋ ਵੀ ਕਿੰਨੇ ਲੋਕ ਆ ਜਾ ਰਹੇ ਆ, ਪਹਿਲਾਂ ਉਦੋਂ ਦੇਖੋ। ਉਸ ਤੋਂ ਬਾਅਦ ਬਿਜ਼ਨਸ ਬਾਏ ਕਰਨ ਤੋਂ ਬਾਅਦ ਚੈੱਕ ਕਰੋ ਕਿ ਵੀ ਜੋ ਮੈਂ ਅਸੈਸਮੈਂਟ ਪਹਿਲਾਂ ਕੀਤੀ ਸੀ ਉਹਦੇ ਮੁਤਾਬਕ ਹੈ ਜਾਂ ਜ਼ਿਆਦਾ ਹੈ। ਜੇ ਉਦੋਂ ਜ਼ਿਆਦਾ ਨੰਬਰ ਹੈ ਦੈਨ ਦੇयर ਸ਼ੁੱਡ ਬੀ ਅ ਸਸਪੀਸ਼ਨ ਅਲਾਰਮ, ਇਹ ਚੀਜ਼ ਕਿਉਂ ਹੋ ਰਹੀ ਹੈ, ਦੈਨ ਆਸਕ ਦਾ ਕੁਐਸਚਨ। ਬਈ ਜਦੋਂ ਤੁਹਾਡੇ ਵੱਲੋਂ ਜਦੋਂ ਕੰਡੀਸ਼ਨ ਆਫਰ ਪਾਈ ਗਈ ਹੁੰਦੀ, ਸੋ ਇਹ ਜਿਹੜੀ ਚੀਜ਼ ਹੈ ਨੂੰ ਮੈਂ 100% ਇਸ ਵਾਸਤੇ ਹੀ ਮੈਂ ਕਹਿ ਰਿਹਾ ਪਹਿਲਾਂ ਨੌਲੇਜ ਜ਼ਰੂਰੀ ਹੈ। ਸਭ ਤੋਂ ਪਹਿਲਾਂ ਮੈਂ ਗੱਲ ਇੱਥੇ ਸ਼ੁਰੂ ਕੀਤੀ ਕਿ ਪਹਿਲਾਂ ਐਕਸਪੀਰੀਅੰਸ ਲਓ। ਕਿਉਂ? ਕਿਉਂਕਿ ਇਹ ਸਾਰੀਆਂ ਚੀਜ਼ਾਂ ਨੂੰ ਪਹਿਲਾਂ ਥਰੂ ਹੋਣ ਦੇ ਲਈ ਤੇ ਚੀਜ਼ਾਂ ਨੂੰ ਵੈਟ ਕਰਨ ਲਈ, ਬਿਜ਼ਨਸ ਨੂੰ ਚਲਾਉਣ ਲਈ ਤੇ ਉਹਦਾ। ਹੁਣ ਕਈ ਬਿਜ਼ਨਸਿਸ ਨੇ ਜਿਨ੍ਹਾਂ ਦੇ ਵਿੱਚ ਜਿੱਦਾਂ ਕਾਰ ਰੈਂਟਲ ਬਿਜ਼ਨਸ ਹੈ, ਰਾਈਟ? ਉਹਦੇ ਵਿੱਚ ਕੀ ਹੋ ਜਾਂਦਾ ਕਿ ਓਵਰਹੈਡ ਤੇ ਰਿਵੋਲਵਿੰਗ, ਉਹਦੇ 'ਚ ਮੈਂ ਤੁਹਾਨੂੰ ਇੱਕ ਸਿੰਪਲ ਐਗਜ਼ਾਮਪਲ ਦੇਣਾ। ਜਿੱਦਾਂ ਹੁਣ ਟੈਕਸੀ ਹੁੰਦੀ ਹੈ, ਟੈਕਸੀ ਦੇ ਵਿੱਚ ਬੰਦੇ ਨੇ ਕਾਰ ਲਈ ਤੇ ਉਹਨੇ ਆਪਣੇ ਇੱਕ ਆਫਿਸ ਨੂੰ ਖਰਚਾ ਦੇਣਾ, ਇੱਕ ਉਹਨੇ ਗੱਡੀ ਦਾ ਇੰਸ਼ੋਰੈਂਸ ਦੇਣਾ, ਪਰ ਉਹਦਾ 40% ਜਾਂਦਾ ਜਿੱਦਾਂ ਉਹਨੇ ਟੈਕਸੀ ਡਰਾਈਵਰ ਨੂੰ ਦੇਣਾ ਹੁੰਦਾ ਸੀਗਾ, ਰਾਈਟ? ਤੇ 20% ਉਹਦਾ ਜਾਂਦਾ ਸੀ ਜਿਹੜਾ ਗੈਸ ਲੱਗਣਾ। ਹੁਣ ਜੇ ਲੈਟਸ ਸੇ ਤੁਹਾਡਾ ਬਿਜ਼ਨਸ ਨਹੀਂ ਚੱਲ ਰਿਹਾ, 60% ਜਿਹੜਾ ਤੁਹਾਡਾ ਹੈਗਾ ਐਕਸਪੈਂਸ ਹੈ ਉਹ ਪ੍ਰਪੋਰਸ਼ਨੇਟ ਹੈ। ਉਹ ਜੇ ਤੁਹਾਡਾ ਬਿਜ਼ਨਸ ਨਹੀਂ ਚੱਲ ਰਿਹਾ ਤਾਂ ਉਹ ਵੀ ਨਹੀਂ ਪੈਣਾ, ਰਾਈਟ? ਤੁਸੀਂ ਉਹਨੂੰ ਉਸ ਹਿਸਾਬ ਨਾਲ ਪੇ ਨਹੀਂ ਦੇਣੀ ਤੇ ਉਹਨੂੰ ਉਸ ਹਿਸਾਬ ਨਾਲ ਗੈਸ ਨਹੀਂ ਦੇਣਾ। ਹੁਣ ਉਹਨੂੰ ਤੁਸੀਂ ਕੰਪੇਅਰ ਕਰੋ, ਇੱਕ ਆਪਣਾ ਕਾਰ ਡੀਲਰਸ਼ਿਪ ਹੈ। ਕਾਰ ਡੀਲਰਸ਼ਿਪ ਦੇ ਵਿੱਚ ਤੁਸੀਂ ਗੱਡੀਆਂ ਸਾਰੀਆਂ ਪਹਿਲਾਂ ਲੀਜ਼ ਕਰ ਲਈਆਂ, ਸਾਰੀ ਗੱਡੀਆਂ ਦੇ ਇੰਸ਼ੋਰੈਂਸ ਆ ਗਈ, ਰਾਈਟ? ਉਸ ਤੋਂ ਬਾਅਦ ਤੁਹਾਡਾ ਜਿਹੜਾ ਹੈਗਾ ਆਫਿਸ ਐਕਸਪੈਂਸ ਆ ਗਿਆ, ਤੁਹਾਡਾ EMPLOYEE ਐਕਸਪੈਂਸ ਆ ਗਿਆ। ਤੁਸੀਂ ਮੈਨੂੰ ਇਹ ਦੱਸੋ ਕਿ ਜੇ ਕੋਈ ਬੰਦਾ ਲੀਜ਼ ਕਰੇ ਜਾਂ ਨਾ ਕਰੇ, ਤੁਹਾਡਾ ਕਿਹੜਾ ਐਕਸਪੈਂਸ ਉਸ ਤੋਂ ਬਾਅਦ ਆਇਆ? ਸਹੀ 100% 95% ਤੁਹਾਨੂੰ ਬਿਜ਼ਨਸ ਅਪ ਫਰੰਟ ਆ ਗਿਆ। ਇਹ ਵੀ ਬਿਜ਼ਨਸ ਨੂੰ ਦੇਖੋ ਕਿ ਤੁਹਾਡੀ ਜਿਹੜੀ ਹੈਗੀ ਹੈ ਫਿਕਸਡ ਕਾਸਟ ਕਿੰਨੀ ਹੈ, ਰੀਅਕਰਿੰਗ ਕਿੰਨੀ ਹੈ, ਇਹਨਾਂ ਚੀਜ਼ਾਂ ਨੂੰ ਡਿਪੈਂਡਿੰਗ ਔਨ ਬਿਜ਼ਨਸ ਕੀ ਹੈ। ਸੋ ਹੁਣ ਉਹਦੇ ਵਿੱਚ ਕੀ ਹੈ, ਜੇ ਤੁਹਾਡਾ ਕਲਾਇੰਟ ਨਹੀਂ ਆਇਆ ਤਾਂ ਤੁਸੀਂ 95% ਐਕਸਪੈਂਸ ਲੂਜ਼ ਕਰ ਰਹੇ ਹੋ। ਦੂਜੇ ਵਿੱਚ ਤੁਹਾਡਾ 60% ਰੀਕਰਿੰਗ, ਜੇ ਕਲਾਇੰਟ ਨਹੀਂ ਆਇਆ ਤਾਂ 40% ਲੂਜ਼ ਕਰ ਰਹੇ ਹੋ, 60 ਤੁਹਾਡਾ ਨਹੀਂ। ਔਰ ਕਨਵੀਨੀਅੰਸ ਬਸਟਰ ਰੈਸਟੋਰੈਂਟ ਕਰ ਲਿਆ ਆਪਾਂ। ਹੁਣ ਰੈਸਟੋਰੈਂਟ 'ਚ ਤੁਸੀਂ ਸਮਾਨ ਬਣਾ ਕੇ ਰੱਖਣਾ, ਹਾਂਜੀ, ਕੋਈ ਆਵੇ ਜਾਂ ਨਾ ਆਵੇ। ਹਾਂਜੀ, ਕਨਵੀਨੀਅੰਸ 'ਚ ਨੋ ਡਾਊਟ ਸਮਾਨ ਲਿਆ ਕੇ ਰੱਖਣਾ ਹੈ, ਪਰ ਉਹ ਖਰਾਬ ਨਹੀਂ ਹੋਊਗਾ। ਜੇ ਕੋਈ ਨਹੀਂ ਆਊਗਾ ਤਾਂ ਨਹੀਂ ਵਿਕੂਗੀ ਚੀਜ਼, ਪਈ ਹੈ, ਐਕਸਪਾਇਰੀ ਜ਼ਿਆਦਾ। ਰੈਸਟੋਰੈਂਟ ਦੇ ਬਿਜ਼ਨਸ 'ਚ ਐਕਸਪਾਇਰੀ ਬੜੀ, ਉਹਦੀ ਪੈਰੀਸ਼ੇਬਲ ਹੈ, ਸਵੇਰ ਦੀ ਚੀਜ਼ ਬਣਾਈ ਹੋ ਸਕਦਾ ਸ਼ਾਮ ਤੱਕ ਨਾ ਚੱਲੇ। ਤੇ ਬਹੁਤ ਸਾਰੀ ਚੀਜ਼ ਇਹੋ ਜਿਹੀ ਹੈ ਜਿਹੜੀ ਤੁਹਾਡੀ ਮਤਲਬ ਪੈਰੀਸ਼ੇਬਲ ਹੈਗੀ। ਦੇਖੋ ਛੋਟੀ ਛੋਟੀਆਂ ਬਰੀਕੀਆਂ ਜਿਹੜੀਆਂ ਹੁਣ ਆਪਾਂ ਡਿਸਕਸ ਕਰ ਰਹੇ ਹਾਂ, ਦੇਖੋ ਹੁਣ ਗੱਲਾਂ 'ਚ ਗੱਲਾਂ ਨਿਕਲ ਰਹੀਆਂ ਤੇ ਅਸੀਂ ਉਹਨਾਂ ਦੇ ਵਿੱਚ ਇਹ ਦੇਖ ਰਹੇ ਹਾਂ ਹਰ ਐਂਗਲ ਤੇ ਕਿ ਜਦੋਂ ਬੰਦੇ ਨੇ ਬਿਜ਼ਨਸ ਲੈਣਾ, ਕਿਸ ਟਾਈਪ ਦਾ ਬਿਜ਼ਨਸ। ਸੋ ਹੁਣ ਜਿਹੜੀ ਚੀਜ਼ ਅਸੀਂ ਜੇ ਰੈਸਟੋਰੈਂਟ ਖਰੀਦਣਾ ਤੇ ਉਹ 'ਚ ਉਹ ਟੈਕਸੀ ਤੇ ਰੈਂਟਲ ਦੀ ਐਗਜ਼ਾਮਪਲ ਨਹੀਂ ਲੈਣੀ, ਪਰ ਜੇ ਤੁਸੀਂ ਉਹੋ ਜਿਹੀ ਕੋਈ ਚੀਜ਼ ਲੈਣੀ ਹੈ ਜਿਹਦੇ ਵਿੱਚ ਕਿ ਓਵਰਹੈਡਸ ਕੀ ਨੇ, ਉਹ ਸਾਰੇ ਤੁਹਾਨੂੰ ਹੁਣ ਇੱਕ ਇਸ ਚੀਜ਼ ਦੀ ਕਲੈਰਿਟੀ ਆ ਜਾਏਗੀ ਕਿ ਇਹਨਾਂ ਸਾਰੀਆਂ ਚੀਜ਼ਾਂ ਨੂੰ ਤੁਸੀਂ ਵਾਚ ਕਰਨਾ ਕਿ ਇਹ ਕਿਸ ਤਰ੍ਹਾਂ ਹੈ, ਕਿਸ ਤਰ੍ਹਾਂ ਨਹੀਂ ਹੈ। ਫਿਰ ਇੱਕ ਮੈਂ ਤੁਹਾਨੂੰ ਹੋਰ ਐਗਜ਼ਾਮਪਲ ਦੇਣਾ, ਇੱਕ ਕਿਸੇ ਨੇ ਰੈਸਟੋਰੈਂਟ ਇਸੇ ਤਰ੍ਹਾਂ ਖਰੀਦਿਆ ਸੀ। ਉਹਨੇ ਕੈਨੇਡੀਅਨ ਰੈਸਟੋਰੈਂਟ ਖਰੀਦਿਆ ਬਾਹਰ ਜਾ ਕੇ, ਆਊਟ ਆਫ ਦੂਰ ਦੀ ਮਾਰਕੀਟ 'ਚ। ਮੇਰੇ ਕੋਲ ਐਸੇ ਮੈਨੂੰ ਵਾਰਨ ਕੀਤਾ ਸੀ ਬੰਦੇ ਨੂੰ ਕਿ ਥੋੜ੍ਹਾ ਕੇਅਰਫੁਲੀ, ਪਰ ਉਹ ਬੰਦਾ ਬਹੁਤ ਐਗਰੈਸਿਵ ਸੀ ਕਿ ਉਹਨੇ ਆਪਣੀ ਮੇਰੇ ਖਿਆਲ ਵੈਂਕੂਵਰ ਟੈਕਸੀ ਖਰੀਦੀ ਸੀ ਐਂਡ ਹੀ ਵਾਂਟਡ ਟੂ ਬਾਏ 4-5 ਲੱਖ ਸੀਗਾ। ਮੈਂ ਉਹਨੂੰ ਵਾਰਨ ਕੀਤਾ, ਉਹਨਾਂ ਨੇ ਸੁਣਿਆ ਕਿ ਬੰਦਾ ਪਤਾ ਨਹੀਂ ਵੇਚਣਾ ਨਹੀਂ ਚਾਹੁੰਦਾ ਉਸ, ਉਹ ਜਾ ਕੇ ਕਿਸੇ ਹੋਰ ਜਗ੍ਹਾ ਕਿਸੇ ਤੋਂ ਰੈਸਟੋਰੈਂਟ ਖਰੀਦ ਲਿਆ। ਹੁਣ ਉਹ ਡਾਈਨਰ ਸੀ, ਬੰਦੇ ਨੇ ਸਾਰੀ ਉਮਰ ਟੈਕਸੀ ਚਲਾਈ, ਡਾਈਨਰ ਦਾ ਉਹਨੂੰ ਕੋਈ ਐਕਸਪੀਰੀਅੰਸ ਨਹੀਂ ਹੈ। ਗੋਰੇ ਮਾਰਕੀਟ ਚਲਾ ਗਿਆ, ਉਹ ਸ਼ੈਫ ਛੱਡ ਕੇ ਚਲਾ ਗਿਆ। ਇੱਕ ਸ਼ੈਫ ਛੱਡ ਕੇ ਗਿਆ, ਦੂਜੇ ਸ਼ੈਫ 'ਤੇ ਪ੍ਰੈਸ਼ਰ ਪਿਆ, ਉਹ ਛੱਡ ਕੇ ਚਲਾ ਗਿਆ।
ਉਹ ਬਿਜ਼ਨਸ 5-6 ਲੱਖ ਦਾ ਜਿਹੜਾ ਖਰੀਦਿਆ ਠੱਪ ਹੋ ਗਿਆ। ਕਿਉਂਕਿ ਉਹਦਾ ਐਕਸਪੀਰੀਅੰਸ ਹੀ ਨਹੀਂ ਸੀ ਉਸ ਤਰ੍ਹਾਂ ਦਾ। ਐਕਸਪੀਰੀਅੰਸ ਹੈ ਨਹੀਂ ਸੀ। ਦੂਜਾ ਇਹ ਸੀਗਾ ਕਿ ਮੈਂ ਕਹਿਣਾ ਨਹੀਂ ਚਾਹੁੰਦਾ ਪਰ ਥੋੜਾ ਜਿਹਾ ਇਸ ਚੀਜ਼ ਦਾ ਫਰਕ ਵੀ ਪੈਂਦਾ। ਤੁਸੀਂ ਛੋਟੀ ਮਾਰਕੀਟ 'ਚ ਨਹੀਂ ਫਰਕ ਹੁੰਦਾ ਉਹਦੇ 'ਚ, ਐਥਨੀਸਿਟੀ ਦਾ ਫਰਕ ਹੁੰਦਾ। Ethnicity ਦਾ ਜੇ ਫਰਕ ਹੁਣ ਦੇ ਸਕਦੇ ਹੋ। ਕਿਸ ਮਾਰਕੀਟ 'ਚ ਤੁਸੀਂ ਜਾ ਰਹੇ ਹੋ, ਫਿਰ ਤੁਸੀਂ ਉਹ ਜਿਹੜੀ ਮਾਰਕੀਟ 'ਚ ਜਾ ਰਹੇ ਹੋ ਉੱਥੋਂ ਦੇ ਲੋਕਾਂ ਦਾ ਕਲਚਰ ਸਮਝਦੇ ਹੋ, ਯੈਸ ਤੁਸੀਂ ਉਹਨਾਂ ਨਾਲ ਰੈਪਟ ਬਿਲਡ ਕਰ ਸਕਦੇ ਹੋ। ਬਿਜ਼ਨਸ ਇਜ਼ ਆਲ ਅਬਾਊਟ ਬਿਲਡਿੰਗ ਰਿਲੇਸ਼ਨਸ਼ਿਪਸ। ਰਾਈਟ। ਸੋ ਇਹ ਚੀਜ਼ ਹੈ ਕਿ ਜਿਹੜਾ ਉਹ ਡਾਈਨਰ ਸੀਗਾ ਸੋ ਇਟ ਡਿਡਨਟ ਵਰਕ। ਸੋ ਉਹ ਬੰਦਾ ਬਾਅਦ ਡਿਪਰੈਸ ਹੋ ਕੇ ਇੰਡੀਆ ਚਲਾ ਗਿਆ। ਸੋ ਇਹਦੇ ਵਿੱਚ ਬਿਜ਼ਨਸ ਦੇ ਵਿੱਚ ਤੱਤੇ ਹੋ ਕੇ ਕੋਈ ਕੰਮ ਨਹੀਂ ਹੋਣਾ ਚਾਹੀਦਾ। ਵੈਰੀ ਕੇਅਰਫੁਲੀ ਤੁਹਾਨੂੰ ਉਹਨੂੰ ਇਨਵੈਸਟੀਗੇਟ ਕਰਨਾ ਚਾਹੀਦਾ ਔਰ ਇਸ ਚੀਜ਼ ਦਾ ਐਕਸਪੀਰੀਅੰਸ ਲੈਣਾ ਚਾਹੀਦਾ। ਔਰ ਜਿਹੜੀ ਆਪਣੀ ਤੁਹਾਡੀ ਪਰਸਨੈਲਿਟੀ ਹੈ, ਤੁਹਾਨੂੰ ਜਿਹੜਾ ਸੋਸ਼ਲ ਸਕਿੱਲਸ ਹੈ, ਉਹ ਵੀ ਕਿਸੇ ਵੀ ਬਿਜ਼ਨਸ 'ਚ ਉਹ ਤਾਂ ਤੁਹਾਨੂੰ ਉਸ ਚੀਜ਼ 'ਤੇ ਵੀ ਆਪਣੇ ਆਪ ਨੂੰ ਟ੍ਰੇਨ ਕਰਨਾ ਚਾਹੀਦਾ। ਦੇਖੋ ਹਰ ਚੀਜ਼ ਹਰੇਕ 'ਚ ਨਹੀਂ ਹੁੰਦੀ, ਪਰ ਕਈ ਚੀਜ਼ਾਂ ਜੇ ਤੁਹਾਡੇ ਨਹੀਂ ਵੀ ਹੈ ਤਾਂ ਯੂ ਹੈਵ ਟੂ ਅਡੋਪਟ ਦੋਜ਼ ਕੁਆਲਿਟੀਜ਼ ਕਿ ਜਿਹਦੇ ਨਾਲ ਤੁਸੀਂ ਲੋਕਾਂ ਨੂੰ ਕੰਫਰਟੇਬਲ। ਦੇਖੋ ਤਾਂ ਕਿਤੋਂ ਸ਼ੁਰੂ ਕਰਨਾ ਪੈਂਦਾ, ਦੈਨ ਇਟਸ ਅ ਕੰਟੀਨਿਊਸ ਲਰਨਿੰਗ, ਐਵਰੀਡੇ ਲਰਨਿੰਗ। ਪਰ ਬਿਜ਼ਨਸ ਹੈ ਜਿਹੜਾ ਡੈਫੀਨੇਟਲੀ ਇੱਕ ਤਾਂ ਐਂਟਰਪ੍ਰੀਨਿਓਰਸ਼ਿਪ ਹਸਲ ਹੋਣੀ ਚਾਹੀਦੀ ਹੈ ਤੁਹਾਡੇ 'ਚ। ਦੂਸਰਾ ਇਹ ਹੈ ਵੀ ਨੰਬਰਸ ਕੀ, ਬਿਜ਼ਨਸ ਇਜ਼ ਆਲ ਅਬਾਊਟ ਨੰਬਰਸ। ਜੇ ਕੋਈ ਬੰਦਾ ਨੰਬਰਸ ਹੀ ਨਹੀਂ, ਉਹਨੂੰ ਇਹ ਨਹੀਂ ਪਤਾ ਮੇਰੀ ਕਾਸਟ ਕੀ ਹੈ, ਫੂਡ ਕਾਸਟ ਕੀ ਹੈ, ਕਿਸੇ ਵੀ ਚੀਜ਼ ਦੇ ਮੇਰੇ ਨੰਬਰਸ ਕੀ ਹੈ, ਤੇ ਦੈਨ ਉਹ ਸਰਵਾਈਵ ਕਰਨਾ ਮੁਸ਼ਕਿਲ ਹੈ। ਤਾਂ ਨੰਬਰਸ ਆ ਜਿਹੜੇ ਉਹ ਟਿਪਸ ਤੇ ਹੋਣੇ ਚਾਹੀਦੇ ਵੀ ਕਿੰਨੀ ਮੈਨੂੰ ਸੇਲ ਚਾਹੀਦੀ ਹੈ, ਕਿੰਨੀ ਲੇਬਰ ਕਾਸਟ ਹੈ, ਕਿੰਨਾ ਮੈਨੂੰ ਰੈਂਟ ਪੈ ਰਿਹਾ, ਕਿੰਨੇ ਓਵਰਹੈਡ ਐਕਸਪੈਂਸਿਸ ਹੈ। ਤਾਂ ਮਤਲਬ ਜੇ ਤੁਹਾਡੀ ਸੇਲ ਡਾਊਨ ਹੁੰਦੀ ਹੈ, ਕਿਵੇਂ ਮੈਂ ਕੋਈ ਐਕਸਪੈਂਸਿਸ ਆ ਜਿਹੜੇ ਉਹ ਕੱਟ ਕਰ ਸਕਦਾ, ਕਰ ਵੀ ਸਕਦਾ, ਨਹੀਂ ਕਰ ਸਕਦਾ, ਸੇਲ ਕਿਵੇਂ ਵਧਾ ਸਕਦਾ। ਇਸ ਕਰਕੇ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਬਿਜ਼ਨਸ 'ਚ। ਤੇ ਬਿਜ਼ਨਸ ਕਹਿਣ ਨੂੰ ਇੱਕ ਛੋਟਾ ਜਿਹਾ ਸ਼ਬਦ ਹੈ ਬਿਜ਼ਨਸ, ਪਰ ਇਹਦੇ 'ਚ ਬਹੁਤ ਸਾਰੇ ਐਂਗਲਸ ਹੈਗੇ ਆ ਬਿਜ਼ਨਸ ਦੇ। ਬਿਜ਼ਨਸ 10 ਰੁਪਏ ਤੋਂ ਲੈ ਕੇ $10 ਤੋਂ ਲੈ ਕੇ ਤੇ ਮਿਲੀਅਨਸ ਆਫ ਡਾਲਰਸ ਤੱਕ ਬਿਜ਼ਨਸ ਹੀ ਹੈਗਾ। ਛੋਟੇ ਤੋਂ ਲੈ ਕੇ ਵੱਡੇ ਤੱਕ। ਤੇ ਪਰ ਕੋਈ ਵੀ ਚੀਜ਼ ਹੈ ਉਹ ਸ਼ੁਰੂ ਛੋਟੇ ਤੋਂ ਹੀ ਹੁੰਦੀ ਹੈ। ਜੇ ਤੁਹਾਡੀ ਵਿਜ਼ਨ ਹੈਗੀ ਹੈ, ਸਿੱਖਣ ਦੀ ਕਲਾ ਹੈਗੀ ਹੈ, ਤੇ ਚੰਗੀ ਟੀਮ ਹੈਗੀ ਹੈ ਤੁਹਾਡੇ ਕੋਲ, ਚਾਹੇ ਉਹ ਰੀਅਲ ਸਟੇਟ ਏਜੰਟ ਹੀ ਹੈ, ਟੀਮ ਉੱਥੇ ਸ਼ੁਰੂ ਹੁੰਦੀ ਹੈ। ਉਸ ਤੋਂ ਬਾਅਦ ਤੁਹਾਨੂੰ ਚੰਗਾ ਲਾਇਰ ਵੀ ਚਾਹੀਦਾ, ਚੰਗਾ ਅਕਾਊਂਟੈਂਟ ਵੀ ਚਾਹੀਦਾ, ਕਿ ਨਹੀਂ, ਚੰਗਾ ਸਟਾਫ ਵੀ ਚਾਹੀਦਾ। ਤੇ ਜੇ ਹੁਣ ਤੁਹਾਡਾ ਰੀਅਲਟਰ, ਹੁਣ ਆਪਾਂ ਗੱਲ ਕਰਦੇ ਹਾਂ ਵੀ ਜੇ ਕੋਈ ਰੀਅਲਟਰ ਤੁਸੀਂ ਪਿਕ ਕਰਨਾ ਹੈ ਬਿਜ਼ਨਸ ਕਰਨ ਵਾਸਤੇ, ਬਿਜ਼ਨਸ ਬਾਏ ਕਰਨ ਵਾਸਤੇ, ਕਿਹੜੀਆਂ ਕੁਆਲਿਟੀਜ਼ ਆ ਉਸ ਰੀਅਲਟਰ 'ਚ ਹੋਣੀਆਂ ਚਾਹੀਦੀਆਂ ਜਿਹੜਾ ਤੁਸੀਂ ਪਿਕ ਕਰਨਾ ਹੈ? ਦੇਖੋ ਇਹ ਤਾਂ ਹਰ ਜਗ੍ਹਾ ਮੈਂ ਤੁਸੀਂ ਇੱਕ ਕੁਐਸਚਨ ਮੋੜ ਕੇ ਉੱਥੇ ਆਉਂਦਾ। ਸਭ ਤੋਂ ਪਹਿਲਾਂ ਹੁੰਦੀ ਇੰਟੈਗ੍ਰਿਟੀ। ਠੀਕ ਹੈ, ਰਾਈਟ। ਇੰਟੈਗ੍ਰਿਟੀ ਜਦੋਂ ਬੰਦੇ ਨੂੰ ਮਿਲਦੇ ਆ, ਸਭ ਤੋਂ ਪਹਿਲਾਂ ਬੰਦੇ ਦੀ ਤੁਸੀਂ ਇਸ ਚੀਜ਼ ਦੇ ਪੜਤਾਲ ਕਰੋ ਕਿ ਉਹਦੀ ਇੰਟੈਗ੍ਰਿਟੀ, ਓਨੈਸਟੀ ਕਿੰਨੀ ਹੈ। ਉਸ ਤੋਂ ਬਾਅਦ ਜਿਹੜਾ ਹੈ ਬਾਕੀ ਉਸ ਬੰਦੇ ਨੂੰ ਉਸ ਚੀਜ਼ ਦੀ ਨੌਲੇਜ ਕਿੰਨੀ ਹੈ, ਰਾਈਟ, ਅਤੇ ਉਹ ਤੁਹਾਨੂੰ ਕਿਸ ਹਿਸਾਬ ਨਾਲ ਹੈਲਪ ਕਰ ਸਕਦਾ ਇਸ ਚੀਜ਼ ਨੂੰ ਸਮਝਣ ਦੇ ਲਈ। ਸੋ ਸਪੈਸ਼ਲੀ ਬਿਜ਼ਨਸ ਦੇ ਵਿੱਚ ਯੂ ਹੈਵ ਟੂ ਬੀ ਡਬਲ ਕੇਅਰਫੁਲ, ਕਿਉਂਕਿ ਜਦੋਂ ਤੁਸੀਂ ਕੋਈ ਪ੍ਰੋਪਰਟੀ ਲੈ ਰਹੇ ਆ, ਪ੍ਰੋਪਰਟੀ ਦੇ ਵਿੱਚ, ਪ੍ਰੋਪਰਟੀ ਦੇ ਐਸੈਟ ਦੇ ਵਿੱਚ ਆਪਣੀ ਰੀਅਲ ਵੈਲਿਊ, ਕਿ ਤੁਸੀਂ ਹਾਊਸ ਲਿਆਓ 'ਚ ਆਪਣੀ ਵੈਲਿਊ ਹੈ, ਪਲਾਜ਼ਾ ਲਿਆਓ 'ਚ ਆਪਣੀ ਵੈਲਿਊ ਹੈ। ਬਿਜ਼ਨਸ ਦੇ ਵਿੱਚ ਵੈਲਿਊ ਇਨਕਮ ਦੀ ਹੈ। ਸੋ ਉਸ ਚੀਜ਼ ਨੂੰ ਕੀ ਉਹ ਤੁਹਾਨੂੰ ਥੋਰੋਲੀ ਗਾਈਡ ਕਰ ਸਕਦਾ, ਰਾਈਟ। ਪਰ ਰੀਅਲਟਰ ਦੇ ਵੀ ਫੇਵਰ ਦੇ ਵਿੱਚ ਇਸ ਚੀਜ਼ ਨੂੰ ਹੈ ਕਿ ਰੀਅਲਟਰ ਤੋਂ ਤੁਸੀਂ ਐਕਸਪੈਕਟ ਨਹੀਂ ਕਰ ਸਕਦੇ ਤੁਹਾਡੀ ਡਿਊ ਡਿਲੀਜੈਂਸ ਕਰਕੇ ਤਾਂ ਉਹ ਤੁਹਾਨੂੰ ਗਾਈਡ ਕਰ ਸਕਦਾ ਕਿ ਤੁਸੀਂ ਆਹ ਚੀਜ਼ਾਂ ਕਰੋ, ਪਰ ਜਿਹੜੀ ਪ੍ਰਾਈਸਿੰਗ ਚੈੱਕ ਕਰਨੀ ਹੈ, ਰਾਈਟ, ਉਹ ਤੁਹਾਨੂੰ ਆਪ ਹੀ ਕਰਨੀ ਪੈਣੀ ਹੈ, ਕਿਉਂਕਿ ਉਹਦਾ ਕੰਮ ਨਹੀਂ, ਕਿਉਂਕਿ ਹੁਣ ਇੱਕ ਜੋ ਕੋਈ ਹੈ ਵੀ ਹੈ ਰੀਅਲਟਰ, ਉਹ ਤੁਹਾਨੂੰ ਇੱਕ ਬਾਲਪਾਰਕ ਦੇ ਸਕਦਾ ਕਿ ਜਿੱਦਾਂ ਫੂਡ ਕਾਸਟ ਹੈ, ਆਮ ਫੂਡ ਕਾਸਟ ਜੀ 32-35% ਦੇ ਕਰੀਬ ਹੋ ਸਕਦੀ ਹੈ, ਠੀਕ ਹੈ ਜੀ। ਸਿਗਰਟਸ ਦੀ ਮਾਰਜਨ ਇੰਨਾ, ਓਵਰਆਲ ਗਰੋਸਰੀ ਦਾ ਮਾਰਜਨ ਇੰਨਾ, ਪਰ ਉਹ ਸਟੋਰ ਟੂ ਸਟੋਰ ਵੀ ਨਹੀਂ ਕਰ ਸਕਦਾ। ਕੋਈ ਬੰਦਾ ਜਿਹੜਾ ਹਾਈ ਆਪਣਾ ਪ੍ਰੋਫਿਟ ਰੱਖ ਕੇ ਚੱਲ ਰਿਹਾ, ਕੋਈ ਲੋਅ ਚੱਲ ਰਿਹਾ। ਹੁਣ ਜਿਸ ਤਰ੍ਹਾਂ ਫੂਡ ਵੀ ਹੈ, ਫੂਡ ਦੇ ਵਿੱਚ ਇੱਕ ਸਿੰਪਲ ਐਗਜ਼ਾਮਪਲ ਹੈ, ਹੁਣ ਜਿਹੜਾ ਇੱਕ ਕੋਈ ਬੰਦਾ ਪੀਜ਼ਾ ਸਟੋਰ $20 ਦਾ ਐਕਸਟਰਾ ਲਾਰਜ ਦੇ ਰਿਹਾ, ਇੱਕ ਸਟੋਰ ਹੈ ਜਿਹੜਾ $35 ਦਾ ਐਕਸਟਰਾ ਲਾਰਜ ਦੇ ਰਿਹਾ, ਫੂਡ ਕਾਸਟ ਕਿਹਦੀ ਜ਼ਿਆਦਾ ਹੋਣੀ ਹੈ? ਸਹੀ, ਅਫਕੋਰਸ ਜਿਹੜਾ $20 'ਚ ਵੇਚ ਰਿਹਾ, ਕਿਉਂਕਿ ਉਹਦੇ ਕੋਲ ਮਾਰਜਨ ਉਹਨਾਂ। ਸੋ ਇੱਕ ਰੀਅਲਟਰ ਵੀ ਤੁਹਾਨੂੰ ਇੱਕ ਲਿਮਿਟ ਤੱਕ ਗਾਈਡ ਕਰ ਸਕਦਾ, ਰਾਈਟ, ਪਰ ਉਸ ਤੋਂ ਬਾਅਦ ਜੇ ਤੁਹਾਨੂੰ ਆਪਣੀ ਡਿਊ ਡਿਲੀਜੈਂਸ ਹੋਣੀ ਚਾਹੀਦੀ। ਬਿਜ਼ਨਸ 'ਚ ਜਾਣਾ, ਤੁਸੀਂ ਬਿਜ਼ਨਸਮੈਨ ਕੋ ਆਉਣਾ, ਤਾਂ ਬਿਜ਼ਨਸਮੈਨ ਦੇ ਵਾਸਤੇ ਆਪਣਾ ਬਿਜ਼ਨਸਮੈਨ ਵਾਲਾ ਮਾਈਂਡ ਪਹਿਲਾਂ ਤਿਆਰ ਕਰਨਾ ਜ਼ਰੂਰੀ ਹੈ। ਦੂਸਰੀ ਇੱਕ ਚੀਜ਼ ਹੋਰ ਜਿਹੜੀ ਇਹ ਹੈ ਕਿ ਬਿਜ਼ਨਸ 40 ਘੰਟੇ ਦਾ ਕੰਮ ਨਹੀਂ ਹੈ, ਠੀਕ ਹੈ। 40 ਘੰਟੇ ਕੰਮ ਕਰਨਾ, 9 ਤੋਂ 5 ਕਰਨਾ, ਸ਼ਾਮੀ ਘਰੇ ਬਹਿਣਾ, ਵੀਕਐਂਡ ਤੁਸੀਂ ਆਪਣਾ ਆਰਾਮ ਨਾਲ ਗਾਰਡਨਿੰਗ ਕਰਨੀ ਹੈ। ਫਿਰ ਬਿਜ਼ਨਸ ਨਾ ਪੜ੍ਹਿਓ ਪਲੀਜ਼, ਜੌਬ ਕਰੋ। ਬਿਜ਼ਨਸ ਕਰਨਾ ਹੈ ਅਤੇ ਇਹ ਉਹਨਾਂ ਸੋਲਸ ਦੇ ਲਈ ਹੈ ਜਿਹੜੀ ਕਿ ਕਸ਼ਟ ਸਹਿਣ ਨੂੰ ਤਿਆਰ ਹੈ। ਨਹੀਂ, ਫਿਰ ਰਿਵਾਰਡ ਵੀ ਨਹੀਂ ਮਿਲਣਾ। ਨਹੀਂ, ਰਿਵਾਰਡ ਤਾਂ ਹੈ, ਪਰ ਮੈਂ ਕਿਹਾ ਕਿ ਜਿਹੜਾ ਕਸ਼ਟ ਵੀ ਸਹਿਣਾ ਦੇ ਨਾਲ ਗਰੋਥ ਵੀ ਉਹਦੇ ਨਾਲ ਹੀ ਹੈ, ਅਨਲਿਮਿਟਿਡ ਗਰੋਥ ਆਉਣੀ ਹੈ। ਦੇਖੋ
ਜੌਬ ਜਿੰਨੀ ਮਰਜ਼ੀ ਵੱਡੀ ਹੋਵੇ ਉਹ ਇੱਕ ਲਿਮਿਟ ਹੈ ਕਿ ਇੱਕ ਲਿਮਿਟ ਤੋਂ ਵੱਧ ਨਹੀਂ ਜੌਬ ਦਾ ਹੁੰਦਾ, ਪਰ ਜਿਹੜਾ ਬਿਜ਼ਨਸ ਹੈ ਦੈਟ ਇਜ਼ ਮਿਲੀਅਨਸ ਬਿਲੀਅਨਸ ਡਾਲਰ ਤੱਕ ਜਾਂਦਾ ਹੈ। ਸੋ ਉਹ ਤਾਂ ਹੈ ਹੀ ਹੈ। ਇੱਕ ਲਿਮਿਟ ਵੀ ਹੈ, ਫਿਰ ਜੌਬ 'ਚ ਟੈਕਸਸ ਵੀ ਹਾਈ ਹੈਗੇ ਆ, ਬਿਜ਼ਨਸ 'ਚ ਤੁਸੀਂ ਟੈਕਸ ਹੈਗੇ ਆ ਥੋੜ੍ਹੇ, ਉਹ ਵੀ ਮਤਲਬ ਚਲੋ ਤੁਹਾਡੇ ਖੁਦ ਦੇ ਐਕਸਪੈਂਸਿਸ ਉਹ ਵੀ ਰਾਈਟ ਆਫ ਹੋ ਜਾਂਦੇ ਆ ਤੇ But you have to be ready to spend 60 hours minimum and be prepared to put in 80 hours. ਹਾਂ ਸ਼ੁਰੂ 'ਚ ਤਾਂ ਹੋ ਸਕਦਾ 70-80 ਘੰਟੇ ਤੁਹਾਨੂੰ ਪਾਉਣੇ ਪੈਣ। ਸੋ ਕਿਉਂਕਿ ਆਪਾਂ ਗੱਲ ਹੀ ਉਹਨਾਂ ਲਈ ਕਰ ਰਹੇ ਨੇ ਜਿਹੜੇ ਤਾਂ ਐਸਟੈਬਲਿਸ਼ ਨੇ, ਉਹ ਤਾਂ ਫਿਰ ਜੇ ਤੁਹਾਡੇ ਕੋਲ ਮਲਟੀਪਲ ਸਟੋਰਸ ਆ ਜਾਂਦੇ ਆ, ਤੁਹਾਨੂੰ ਪੂਰੀ ਨੋਹਾ ਆ ਗਈ, ਤੁਹਾਨੂੰ ਪਕੜ ਆ ਗਈ ਮਾਰਕੀਟ ਦੀ। ਬੀਇੰਗ ਸੈਲਫ ਏਮਪਲੋਇਡ ਦੈਨ ਟਰਨਿੰਗ ਇਨਟੂ ਬਿਜ਼ਨਸਮੈਨ, ਸ਼ੁਰੂ 'ਚ ਤਾਂ ਇਹੀ ਤੁਹਾਡਾ ਫੰਡਾ ਹੁੰਦਾ ਹੈ। ਕਿਉਂਕਿ ਵੈਸੇ ਤਾਂ ਜਿਹੜਾ ਬਿਜ਼ਨਸ ਹੈ, ਬਿਜ਼ਨਸ ਦਾ ਮਤਲਬ ਹੀ ਇਹੀ ਹੈ ਵੀ ਜਦੋਂ ਪੈਸਾ ਕਮਾਵੇ ਉਹ ਬਿਜ਼ਨਸ ਹੈ ਰੀਅਲ। ਹਾਂਜੀ, ਪਰ ਇਹ ਹੁੰਦਾ ਵੀ ਇਨੀਸ਼ੀਅਲੀ ਤੁਹਾਨੂੰ ਬੀਇੰਗ ਸੈਲਫ ਏਮਪਲੋਇਡ ਦੈਨ ਸਲੋਲੀ ਤੁਸੀਂ ਬਿਜ਼ਨਸਮੈਨ ਬਣਦੇ ਹੋ ਤੇ ਟ੍ਰਾਂਜੀਸ਼ਨ ਹੁੰਦੀ ਹੈ। ਚਲੋ ਇਹ ਤਾਂ ਪੱਖ ਰਿਹਾ ਇੱਕ ਬਿਜ਼ਨਸ ਬਾਏ ਕਰਨ ਦੀ ਸਾਈਡ। ਹੁਣ ਆਪਾਂ ਗੱਲ ਕਰਦੇ ਹਾਂ ਬਿਜ਼ਨਸ ਸੈਲ ਕਰਨ ਦੀ, ਕਿਉਂਕਿ ਬਹੁਤ ਸਾਰੇ ਸਮਾਲ ਬਿਜ਼ਨਸ ਹੈਗੇ ਜਿਹੜੇ ਲਿਸਟ ਹੁੰਦੇ ਆ, ਉਹ ਸੈਲ ਨਹੀਂ ਹੁੰਦੇ, ਉਹ ਅਲਟੀਮੇਟਲੀ ਬੰਦ ਹੋ ਜਾਂਦੇ ਆ। ਤਾਂ ਜੇ ਕਿਸੇ ਨੇ ਬਿਜ਼ਨਸ ਵੇਚਣਾ ਹੈ, ਉਹਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਵੀ ਮੇਰਾ ਬਿਜ਼ਨਸ ਹੈ ਜਿਹੜਾ ਜਲਦੀ ਵਿਕ ਜੇ? ਇਹ ਅਸੀਂ ਕਾਫੀ ਦੇਖਿਆ, ਕਾਫੀ ਬੰਦੇ ਦੀ ਅਸੀਂ ਹੈਲਪ ਕੀਤੀ ਹੈ। ਹੁਣ ਜਿਹੜਾ ਬੰਦਾ ਬਿਲਕੁਲ ਹੀ ਡੁੱਬ ਰਿਹਾ ਸੀ, ਆਲਮੋਸਟ ਫ੍ਰੀ ਵਾਂਗੂ ਹੀ ਉਹਨਾਂ ਲਈ ਕੰਮ ਵੀ ਕਰਕੇ ਦੇਖਿਆ। ਸੋ ਇਟਸ ਅ ਵੈਰੀ ਟੱਚੀ ਟੌਪਿਕ। ਇਹ ਕਈ ਬੰਦੇ ਹੈ ਕਿ ਜੋ ਬਿਜ਼ਨਸ ਦੇ ਵਿੱਚ ਇਨਕਮ ਨਹੀਂ ਹੈ, ਤੁਸੀਂ ਇਨਕਮ ਨਹੀਂ ਬਣਾ ਰਹੇ, ਬਿਲਕੁਲ ਨਹੀਂ ਬਣਾ ਰਹੇ, ਲਾਸ ਜਾ ਰਹੇ, ਫੋਰਗੇਟ ਅਬਾਊਟ ਕਿ ਯੂ ਗੋਨਾ ਬੀ ਏਬਲ ਟੂ ਸੈਲ ਇਟ। ਸੋ ਤੇ ਜੇ ਤੁਸੀਂ ਇਫ ਯੂ ਰੀਚ ਟੂ ਦੈਟ ਸਟੇਜ, ਕਲੋਜ਼ ਇਟ, ਰਾਈਟ। ਸੋ ਸੈਲ ਕਰਨ ਦਾ ਇਹ ਹੁੰਦਾ ਨਾ, ਹੁਣ ਦੇਖੋ ਤੁਹਾਡੀ ਲੀਜ਼ ਵੀ ਹੈ, ਫਾਰ ਐਗਜ਼ਾਮਪਲ ਐਸਟ ਵੀ ਹੈਗਾ ਥੋੜੇ ਬਹੁਤ, ਬੰਦੇ ਨੇ ਹੁੰਦਾ ਆਈ ਐਮ ਨੋਟ ਟਾਕਿੰਗ ਅਬਾਊਟ ਐਕਸ ਨੰਬਰ ਆਫ ਡਾਲਰਸ, ਪਰ ਇਹ ਹੁੰਦਾ ਵੀ ਕੁਛ ਨਾ ਕੁਛ ਮਿਲ ਜੇ ਯਾਰ, ਤੇ ਚਲੋ ਮੇਰੀ ਲੀਜ਼ ਕਿਸੇ ਨੂੰ ਟ੍ਰਾਂਸਫਰ ਹੋ ਜੇ, ਮੇਰੀਆਂ ਲਾਇਬਿਲਿਟੀਜ਼ ਕਿਸੇ ਨੂੰ ਟ੍ਰਾਂਸਫਰ ਹੋ ਜਾਣ, ਜਿਹੜਾ ਵੀ ਕੋਈ ਥੋੜਾ ਬਹੁਤ ਮੇਰੇ ਕੋਲ ਸਮਾਨ ਹੈ, ਕਿਸੇ ਵੀ ਕਿਸਮ ਦਾ ਕੋਈ ਬਿਜ਼ਨਸ ਹੈ, ਚਲੋ ਇਹਦੀ ਜਿਹੜੀ ਵੀ ਕੋਈ ਵੈਲਿਊ ਵੱਟੀ ਜਾਂਦੀ ਹੈ ਉਹ ਮੇਰੇ ਹੱਥ 'ਚ। ਉਹੀ ਹਰ ਇੱਕ ਬਿਜ਼ਨਸ ਨਹੀਂ ਹੋਏਗਾ। ਦੇਖੋ ਉਹਦੇ ਵਿੱਚ ਕੀ ਹੈ, ਬਿਜ਼ਨਸ ਟੂ ਬਿਜ਼ਨਸ ਹੈ। ਹੁਣ ਤੁਸੀਂ ਪੀਜ਼ਾ ਸਟੋਰ ਹੋ, ਤੁਹਾਡੇ ਕੋਲ ਇਕਵਿਪਮੈਂਟ ਹੈ, ਠੀਕ ਹੈ ਜੀ, ਇਕਵਿਪਮੈਂਟ ਦੀ ਵੈਲਿਊ ਤੁਹਾਨੂੰ ਮਿਲ ਜਾਏਗੀ। ਲੀਜ਼ ਹੋਲਡ ਇੰਪਰੂਵਮੈਂਟਸ, ਜੇ ਅਗਲਾ ਬੰਦਾ ਤੁਹਾਨੂੰ ਕੋਈ ਜੇ ਉਹਨੇ ਉਹੀ ਉੱਥੇ ਖੋਲ੍ਹਣਾ, ਹੁਣ ਕਨਵੀਨੀਅੰਸ ਉਹ 'ਚ ਰੈਕਸ ਨੇ, ਉਹਦਾ ਤੁਹਾਨੂੰ ਜਾਂ ਉਹਦਾ ਹੈ, ਉਹਦਾ ਤੁਹਾਨੂੰ ਕੀ, ਜੇ ਬਿਜ਼ਨਸ ਡਾਊਨ ਹੋ ਗਿਆ, ਜੇ ਬੰਦੇ ਨੂੰ ਵੇਚਣਾ, ਲੈਟਸ ਲੁੱਕ ਐਟ ਇਟ ਇਨਟੂ ਡਾਊਨ ਬਿਜ਼ਨਸ, ਮੀਡੀਅਮ ਬਿਜ਼ਨਸ ਤੇ ਚੱਲਦਾ ਬਿਜ਼ਨਸ, ਰਾਈਟ। ਸੋ ਜਿਹੜੇ ਡਾਊਨ ਬਿਜ਼ਨਸ ਹੈ ਉਹਦੇ ਵਿੱਚ ਤੁਹਾਨੂੰ ਕੈਪੀਟਲ ਰਿਕਵਰੀ ਇਜ਼ ਵੈਰੀ ਵੈਰੀ ਟਫ। ਐਂਡ ਵੱਧ ਤੋਂ ਵੱਧ ਤੁਸੀਂ ਇਹ ਕਰ ਸਕਦੇ ਕਿ ਕੋਈ ਬੰਦਾ ਤੁਹਾਡੀ ਉਹ ਲੀਜ਼ ਟੇਕ ਓਵਰ ਕਰ ਲਵੇ, ਕਿ ਕਿਸੇ ਨੇ ਹੋਰ ਵੀ ਬਿਜ਼ਨਸ ਖੋਲ੍ਹਣਾ। ਕਈ ਵਾਰੀ ਹੁੰਦਾ ਕਿ ਰੈਸਟੋਰੈਂਟਸ ਵਿੱਚ ਹੁੰਦਾ ਕਿ ਤੁਹਾਡੇ ਉਹ ਹੁੱਡ ਲੱਗਾ, ਕਿਚਨ ਦਾ ਕੰਮ ਬਣਿਆ, ਤੇ ਕੋਈ ਸਮਵਨ ਵਿਲ ਕਮ ਐਂਡ ਡੂ ਸਮਥਿੰਗ ਐਲਸ, ਰਾਈਟ। ਸੋ ਦੂਸਰਾ ਜਿਹੜਾ ਬਿਜ਼ਨਸ ਦੇ ਵਿੱਚ ਜਿਨ੍ਹਾਂ ਦੇ ਵਿੱਚ ਰੀਜ਼ਨੇਬਲ ਇਨਕਮ ਹੈਗੀ ਹੈ, ਉਹਦੇ ਵਿੱਚ ਖੈਰ ਇਹ ਵੀ ਹੈ ਅਗੇਨ ਕਿ ਨੰਬਰਸ ਸਹੀ ਦਿਓ, ਰਾਈਟ। ਡੂ ਨਾਟ ਪਲੇ ਵਿਦ ਦ ਨੰਬਰਸ, ਕਿ ਜਿਹਨੇ ਅੱਗੇ ਖਰੀਦਣਾ ਉਹਨੇ ਵੀ ਡਿਊ ਡਿਲੀਜੈਂਸ ਕਰਕੇ ਦੇਖਣਾ। ਸਾਡੀ ਪਹਿਲੀ ਵਰਡਿੰਗ ਇਹ ਹੁੰਦੀ ਹੈ ਉਹਨਾਂ ਨੂੰ ਜਿਹਨੇ ਵੀ ਵੇਚਣਾ, ਕਿ ਜਿਹੜੇ ਨੰਬਰਸ ਤੁਸੀਂ ਮੈਨੂੰ ਦੇ ਰਹੇ ਆ, ਮੇਰੇ ਕੋਲ ਕੋਈ ਵੇ ਨਹੀਂ ਹੈ ਕਿ ਮੈਂ ਤੁਹਾਡੇ ਨਾਲ ਬਹਿ ਕੇ ਤੁਹਾਡੀਆਂ ਬੁੱਕਸ ਨੂੰ ਵੈਰੀਫਾਈ ਕਰਾਂ ਜਾਂ ਉਸ ਚੀਜ਼ ਨੂੰ ਕਰਾਂ, ਕਿਉਂਕਿ ਹਰ ਬਿਜ਼ਨਸ ਡਿਫਰੈਂਟ ਹੈ। ਤੁਹਾਨੂੰ ਹਰ ਬਿਜ਼ਨਸ ਦੀ ਉਸ ਚੀਜ਼ ਦੀ ਬਰੀਕੀ ਨੂੰ ਤੁਸੀਂ ਕਿੱਦਾਂ ਉਹਨਾਂ ਦੇ ਵਿੱਚ ਬਹਿ ਕੇ ਕਰੋਗੇ। ਹੁਣ ਤੁਸੀਂ ਕੱਲ੍ਹ ਮੇਰੇ ਤੋਂ ਬਿਜ਼ਨਸ ਲੈਂਦੇ ਆ, ਬਾਅਦ ਮੈਨੂੰ ਲਵਾਉਣ ਆਉਂਦੇ ਆ, ਆਮ ਨਾਟ ਗੋਨਾ ਡਾਊਟ ਯੂ, ਆਮ ਗੋਨਾ ਸੀ ਕਿ ਤੁਸੀਂ ਜੋ ਕਹਿ ਰਹੇ ਹੋ ਉਸ ਹਿਸਾਬ ਨਾਲ ਹੈ। ਤੁਸੀਂ ਬੁੱਕਸ ਦੇਤੀਆਂ, ਨੰਬਰਸ ਦੇਤੇ, ਉਹ ਵੈਰੀਫਾਈ ਕਰਨਾ ਬਾਇਰ ਦੀ ਜੋਬ ਹੈ ਉਸ ਚੀਜ਼। ਪਰ ਤੁਸੀਂ ਨੰਬਰਸ ਇੰਟੈਂਸ਼ਨਲੀ ਗਲਤ ਨਾ ਦਿਓ, ਤੁਹਾਨੂੰ ਮਿਲਣਾ ਉਹੀ ਹੈ ਜੋ ਤੁਹਾਡੇ ਬਿਜ਼ਨਸ ਹੈ। ਸੋ ਇਹ ਮਨ ਬਣਾ ਲਓ ਉਸੇ ਚੀਜ਼ ਨੂੰ ਕਿ ਜੋ ਤੁਹਾਡਾ ਬਿਜ਼ਨਸ ਦੀ ਇਨਕਮ ਆ ਉਹੀ ਮਿਲਣਾ। ਤੁਸੀਂ ਉਹ ਤੋਂ ਉੱਤੇ ਕਰਨ ਦੀ ਕੋਸ਼ਿਸ਼ ਕਰੋਗੇ ਤਾਂ ਜਿਹੜੀ ਇੱਕ ਅੱਧੀ ਅਪਰਚੁਨਿਟੀ ਤੁਹਾਨੂੰ ਫੇਅਰ ਚਾਂਸ ਮਿਲਣ ਦੀ ਖਤਮ ਹੋ ਜਾਣੀ, ਕਿਉਂਕਿ ਪਹਿਲਾਂ ਤਾਂ ਬਾਇਰ ਬਹੁਤੇ ਆਉਂਦੇ ਨਹੀਂ। ਦੋ ਬਿਜ਼ਨਸ ਇੱਕ ਦਿਨ 'ਚ ਨਹੀਂ ਵਿਕਦੇ, ਬਿਜ਼ਨਸ ਨੂੰ ਵਿਕਣ ਨੂੰ ਮਹੀਨੇ ਲੱਗ ਜਾਂਦੇ। ਕੋਈ ਬਾਇਰ ਆਇਆ, ਉਹਨੇ ਇੰਟਰਸਟ ਲਿਆ, ਤੁਸੀਂ ਉਹਨੂੰ ਸਬਜ਼ ਬਾਗ ਦਿਖਾ ਕੇ ਲੈ ਆਂਦਾ, 2 ਲੱਖ ਦੀ ਇਨਕਮ ਦਿਖਾਤੀ, ਤੁਹਾਡੀ ਇਨਕਮ ਹੈਗੀ ਲੱਖ, ਜਦੋਂ ਉਹਨੇ ਵੈਰੀਫਾਈ ਕਰਨ ਉਹਨੂੰ ਪਤਾ ਲੱਗ ਜਾਣਾ। ਉਹ 'ਚ ਤੁਸੀਂ ਵੀ ਆਪਣਾ ਟਾਈਮ ਖਰਾਬ ਕਰ ਲਿਆ, ਦੂਜੇ ਦਾ ਵੀ ਖਰਾਬ ਕੀਤਾ, ਰੀਅਲਟਰਸ ਦਾ ਵੀ ਖਰਾਬ ਕੀਤਾ, ਤੇ ਤੁਹਾਡੇ 2-3 ਮਹੀਨੇ ਨਿਕਲ ਗਏ। ਉਸ ਤੋਂ ਬਾਅਦ ਤੁਸੀਂ ਬਹਿ ਜਾਓ, ਫਿਰ ਤਾਂ ਗਿਆ। ਉਸ ਤੋਂ ਬਾਅਦ ਤੁਹਾਨੂੰ ਜਿਹੜਾ ਲੱਖ ਵੀ ਮਿਲਣਾ ਸੀ, ਵੀ ਖਰਾਬ ਹੋ ਜਾਂਦਾ, ਲੱਖ ਵੀ ਜਿਹੜਾ ਮਿਲਣਾ ਸੀ ਉਹ ਵੀ ਨਹੀਂ ਮਿਲਣਾ। ਸੋ ਇਹ ਤਾਂ ਬਿਲਕੁਲ ਗਲਤੀ ਨਾ ਕਰੋ। So you have to accept the most important thing. You have to accept ਕਿ where are you sitting? Are you really profitable? ਫਿਰ ਤਾਂ ਕੋਈ ਗੱਲ ਹੀ ਨਹੀਂ। ਫਿਰ ਤਾਂ ਲੋਕੀ ਲਾਈਨ ਅਪ ਲੱਗ ਕੇ ਰੈਡੀ। ਜੇ ਤੁਸੀਂ 2.5-3 ਲੱਖ 4 ਲੱਖ ਦੀ ਇਨਕਮ ਕ੍ਰੀਏਟ ਕਰ ਰਹੇ ਆ, ਫਿਰ ਉਹਦੇ 'ਚ ਵੀ ਇਹ ਕਿ ਪ੍ਰਾਈਸ ਇੱਦਾਂ ਦਾ ਨਾ ਰੱਖ ਦਿਓ ਕਿ ਜਿਹੜਾ ਆਊਟ ਆਫ ਰੀਚ। ਹਰ ਚੀਜ਼ 'ਚ ਬੰਦਾ ਪ੍ਰੋਬਲਮ ਪਾ ਸਕਦਾ ਕਿ ਜੇ ਤੁਸੀਂ 2.5 ਲੱਖ ਦੀ ਇਨਕਮ ਤੁਸੀਂ ਕਹੋ ਜੀ ਉਹ ਬਿਜ਼ਨਸ ਵਿਦਾਊਟ ਪ੍ਰੋਪਰਟੀ ਹੈ ਜੀ, ਮੈਨੂੰ 1.25 ਮਿਲੀਅਨ ਲੈ ਦਿਓ, ਤੇ ਉਹ ਨਹੀਂ। ਹੁਣ ਪ੍ਰਾਈਸ ਦੀ ਆਪਾਂ ਗੱਲ ਕਰਦੇ ਹਾਂ, ਚਲੋ ਅਗਲਾ ਸਟੈਪ ਵੈਸੇ ਪ੍ਰਾਈਸ ਦਾ ਹੀ ਸੀਗਾ। ਜਦੋਂ ਕੋਈ ਬਿਜ਼ਨਸ ਬਾਈ ਕਰਦਾ ਜਾਂ ਸੈਲ ਕਰਦਾ,
ਕੀ ਮਲਟੀਪਲਾਇਰ ਹੋਣਾ ਚਾਹੀਦਾ ਉਹਦਾ? ਫਾਰ ਐਗਜ਼ਾਮਪਲ ਨੈਟ ਆਪਰੇਟਿੰਗ ਇਨਕਮ ਫਾਰ ਐਗਜ਼ਾਮਪਲ $100 ਹੈ, ਵਾਟ ਸ਼ੁੱਡ ਬੀ ਦਾ ਮਲਟੀਪਲਾਇਰ? ਕਿਹੜੇ ਫੈਕਟਰ ਹੈ ਜਿਹੜੇ ਉਹ ਮਲਟੀਪਲਾਇਰ ਨੂੰ ਡਿਸਾਈਡ ਕਰਦੇ ਆ? ਮੈਂ ਤੇ ਦੱਸ, ਉਸ ਨੈਟ ਆਪਰੇਟਿੰਗ ਇਨਕਮ ਦੀ ਬਜਾਏ ਆਈ ਵਿਲ ਗੋ ਵਿਦ ਨੈਟ ਫਸਟ। ਠੀਕ ਹੈ। ਨੈਟ ਜੋ ਤੁਹਾਨੂੰ ਨੈਟ ਇਨਕਮ ਆਂਦੀ ਹੈ, ਨੈਟ ਇਨਕਮ ਚ ਪਹਿਲੀ ਗੱਲ ਤਾਂ ਮੌਰਗੇਜ ਨਹੀਂ ਆਂਦੀ, ਠੀਕ ਹੈ ਜੀ, ਜਸਟ ਲਾਈਕ ਐਨੀ ਅਦਰ ਕਮਰਸ਼ੀਅਲ। ਸੋ ਨੈਟ ਇਨਕਮ ਤੋਂ ਬਾਅਦ ਮੈਂ ਉਹਨੂੰ ਦੋ ਕੈਟਾਗਰੀਜ਼ ਦੇ ਵਿੱਚ ਦੇਖਦਾ। ਇੱਕ ਤਾਂ ਹੈਗੇ ਜਿਹੜੇ ਕਿ $1,00,000 ਤੋਂ ਥੱਲੇ ਵਾਲੇ ਹੈਗੇ ਨੇ। ਸੋ ਜੇ ਤੁਸੀਂ ਆਪਣਾ 60-70-80 ਘੰਟੇ ਕੰਮ ਕਰਕੇ ਤੁਸੀਂ 60-70 ਹਜ਼ਾਰ ਬਣਾ ਰਹੇ ਆ, ਤੁਹਾਡੀ ਮਨੀ ਦਾ ਉਹਦੇ ਵਿੱਚ ਕੋਈ ਬੈਨੀਫਿਟ ਨਹੀਂ 10-15-20 ਹਜ਼ਾਰ ਦਾ ਹੈ, ਤਾਂ ਜੋ ਨੈਟ ਇਨਕਮ ਹੈਗੀ ਹੈ ਬਸ ਉਸੇ ਕੀ ਰੇਟ 'ਚ ਉਹਦੀ ਜਾਣਾ। ਜੇ 70-80 ਹਜ਼ਾਰ ਅਤੇ 70-80 ਹਜ਼ਾਰ ਵੱਧ ਤੋਂ ਵੱਧ ਲੱਖ ਤੱਕ ਤੁਸੀਂ ਉਹਨੂੰ ਦੇ ਸਕਦੇ, ਡਿਪੈਂਡਿੰਗ ਔਨ ਬਿਜ਼ਨਸ ਕੀ ਹੈ, ਲੋਕੇਸ਼ਨ ਕੀ ਹੈ, ਪੋਟੈਂਸ਼ੀਅਲ ਕੀ ਹੈ, ਰਾਈਟ। ਮੈਂ ਉਹਨੂੰ ਬਹੁਤਾ ਹਾਈ ਮਲਟੀਪਲਾਇਰ ਨਹੀਂ ਦਿੰਦਾ ਇਫ ਯੂ ਆਰ ਬਾਇੰਗ ਅ ਜੋਬ, ਠੀਕ ਹੈ ਜੀ। ਸੈਕਿੰਡ ਮਲਟੀਪਲਾਇਰ ਕੀ ਆ ਜਾਂਦਾ ਕਿ ਹੁਣ ਤੁਸੀਂ ਇੱਕ ਕਨਵੀਨੀਅੰਸ ਸਟੋਰ ਹੈ ਜਿਹਦੇ ਵਿੱਚ 6,000 ਵੀਕ ਦੀ ਸੇਲ ਹੈ, ਉਹ ਤੁਸੀਂ ਜੋਬ ਬਾਏ ਕੀਤੀ। ਇੱਕ ਕਨਵੀਨੀਅੰਸ ਸਟੋਰ ਹੈ ਜਿਹਦੇ 'ਚ 15,000 ਵੀਕ ਦੀ ਸੇਲ ਹੈ, ਹਾਂਜੀ। ਉਹਦੇ ਵਿੱਚ ਹੁਣ ਤੁਸੀਂ ਆਪਣਾ ਬਣਾ ਲੱਗ ਪਏ ਆ ਲੱਖ 1.5 ਲੱਖ ਦੇ ਲਾਗੇ। ਇੱਕ ਹੈਗਾ ਵਾ ਜਿਹਦੇ ਵਿੱਚ 25 ਤੋਂ 30 ਹਜ਼ਾਰ ਦੀ ਸੇਲ ਹੈ, ਜਿਹਦੇ 'ਚ ਤੁਸੀਂ 2 ਤੋਂ 2.5 ਲੱਖ ਬਣਾ ਲੱਗ ਪਏ। ਸੋ ਪਹਿਲਾ 70-80,000 ਤਾਂ ਮੈਂ ਸਟਿਲ ਸਿੰਗਲ ਮਲਟੀਪਲਾਇਰ ਨਾਲ ਹੀ ਰੱਖੂੰਗਾ ਜੇ ਤੁਸੀਂ ਉੱਥੇ ਜੋਬ ਕਰ ਰਹੇ ਆ, ਜੇ ਜੋਬ ਕਰ ਰਹੇ ਹੋ। ਸੋ ਕਿਉਂਕਿ ਤੁਸੀਂ ਆਪਣੀ ਪੇ ਹੀ ਕਰ ਰਹੇ ਹੋ ਉਹਦੇ 'ਚ। ਉਸ ਤੋਂ ਬਾਅਦ ਜਿਹੜਾ ਉੱਤੇ $1.5-2 ਲੱਖ ਹੈਗਾ, ਉਹ ਹੁਣ ਤੁਹਾਡੀ ਸਹੀ ਮੈਨੇ 'ਚ ਮਨੀ ਦੀ ਮਨੀ ਬਣ ਰਹੀ ਹੈ, ਉਹਨੂੰ 3 ਦਾ ਮਲਟੀਪਲਾਈ ਹੋ ਸਕਦਾ। ਜ਼ਰੂਰੀ ਨਹੀਂ ਹੋ ਕਰਨਾ, 2 ਤੋਂ 3 ਦੇ ਵਿੱਚ ਤੁਸੀਂ ਉਹਨੂੰ ਮਲਟੀਪਲਾਈ ਕਰ ਸਕਦੇ ਆ, ਡਿਪੈਂਡਿੰਗ ਔਨ ਹੈਡੇਕ ਕਿੰਨੀ ਆ, ਬਿਜ਼ਨਸ ਕਿੰਨਾ, ਆਵਰਸ ਕਿੰਨੇ ਆ, ਤੁਹਾਨੂੰ ਕਿੰਨਾ ਕੁ ਈਜ਼ੀ ਹੈ, ਰਾਈਟ। ਤੁਹਾਡੇ ਕੰਫਰਟ ਨਾਲ ਤੁਸੀਂ ਉਹਨੂੰ ਦੇਖ ਸਕਦੇ। ਸੋ ਲੈਟਸ ਸੇ ਕੋਈ 2.5 ਲੱਖ ਦੀ ਇਨਕਮ ਵਾਲਾ ਹੈ, ਤਾਂ ਤੁਸੀਂ ਉਹਨੂੰ 1.5 ਲੱਖ ਨੂੰ ਜਾਂ ਉਹਨੂੰ ਤੁਸੀਂ ਡਬਲ ਜਾਂ ਟ੍ਰਿਪਲ ਨਾ ਕਰਦੇ, ਤਾਂ ਪਹਿਲੇ ਨੂੰ ਉਹ ਤੁਹਾਨੂੰ 5, 5.5, 6 ਦੀ ਰੇਂਜ ਵਿੱਚ ਤੁਹਾਨੂੰ ਉਹ ਮਿਲ ਜਾਣਾ ਚਾਹੀਦਾ, ਠੀਕ, ਰਾਈਟ। ਸੋ ਉਹਦੇ ਕਿਉਂਕਿ ਦੇਖੋ ਤੁਹਾਡੇ ਕੋਲ ਆਵਰਸ ਹੁੰਦੇ ਆ, ਤੁਹਾਡੇ ਕੋਲ ਤੁਸੀਂ 60-70 ਆਵਰਸ ਹੀ ਲਾਣੇ ਆ। ਥੋੜ੍ਹੀ ਸੇਲ ਨਾਲ ਤੁਸੀਂ ਜੋਬ ਬਾਏ ਕੀਤੀ, ਉਹ ਤੋਂ ਵੱਧ ਫਿਰ ਤੁਹਾਡੇ ਆਵਰਸ ਤਾਂ ਉਹੀ ਹੈ, ਪਰ ਤੁਹਾਡੇ ਮਨੀ ਤੋਂ ਮਨੀ ਬਣ ਰਹੀ ਹੈ, ਫਿਰ ਇਨਵੈਸਟਮੈਂਟ ਹੋ ਗਈ ਨਾ। ਸੋ ਇਨਵੈਸਟਮੈਂਟ ਦੇ ਵਿੱਚ 2 ਤੋਂ 3 ਗੁਣਾ ਤੁਸੀਂ ਉਹਨੂੰ ਮਲਟੀਪਲਾਈ ਕਰਕੇ ਦੇਖ ਸਕਦੇ। ਠੀਕ ਹੈ। ਹੋਰ ਕੋਈ ਜਾਣ ਤੋਂ ਪਹਿਲਾਂ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ, ਜਿਹੜੇ ਵੀ ਕੋਈ ਨਿਊ ਬਿਜ਼ਨਸ ਓਨਰਸ ਹੈ, ਚਾਹੇ ਉਹ ਰਨ ਕਰ ਰਹੇ ਆ, ਬਿਜ਼ਨਸ ਵੇਚਣਾ ਚਾਹੁੰਦੇ ਆ, ਚਾਹੇ ਉਹ ਬਿਜ਼ਨਸ ਹੈ ਜਿਹੜੇ ਉਹ ਬਾਏ ਕਰਨਾ ਚਾਹੁੰਦੇ ਆ, ਤਾਂ ਜਾਣ ਤੋਂ ਪਹਿਲਾਂ ਕੀ ਮੈਸੇਜ ਹੈ ਤੁਹਾਡਾ? ਦੇਖੋ, ਆਈ ਥਿੰਕ ਇੱਕ ਚੀਜ਼ ਮੈਂ ਹੋਰ ਨੋਟਿਸ ਕੀਤੀ ਸੀ, ਮੇਰੀ ਪਰਸਨਲ ਹੈ ਉਸ ਚੀਜ਼ ਨੂੰ, ਕਿ ਜਦੋਂ ਅਸੀਂ ਇੱਥੇ ਆਉਂਦੇ ਹਾਂ, ਅਸੀਂ ਕਹਿੰਦੇ ਸਾਡੇ ਨਾਲ ਫੇਅਰ ਡੀਲ ਕੀਤਾ ਜਾਵੇ। ਅਤੇ ਜਦੋਂ ਅਸੀਂ ਬਿਜ਼ਨਸ ਓਨਰ ਕਰਦੇ ਹਾਂ, ਓਨਰ ਬਣਦੇ, ਉਦੋਂ ਵੀ ਫੇਅਰ ਡੀਲ ਕਰੋ, ਉਦੋਂ ਡਾਇਵਰਸਿਟੀ ਨੂੰ ਬਿਲਕੁਲ ਕਿਕ ਆਊਟ ਨਾ ਕਰ ਦਿਓ, ਰਾਈਟ। ਸੋ ਜਦੋਂ ਅਸੀਂ ਹੁੰਦੇ, ਸਾਨੂੰ ਹੁੰਦਾ ਕਿ ਉਹ ਤੁਸੀਂ ਸਾਨੂੰ ਕੋਈ ਰੇਸਿਜ਼ਮ ਨਾ ਦੇਖਣੀ ਪਵੇ, ਸਾਨੂੰ ਕਿ ਉਹ ਚੀਜ਼ ਨਾ ਹੋਵੇ। ਪਰ ਜਦੋਂ ਤੁਸੀਂ ਲੀਡਿੰਗ ਪੋਜੀਸ਼ਨ 'ਚ ਪਾਉਂਦੇ, ਤੁਸੀਂ ਰਿਵਰਸ ਰੇਸਿਜ਼ਮ ਨਾ ਕਰੋ। ਦੂਸਰਾ ਇਹ ਹੈ ਕਿ ਆਪਣਾ ਜਿਹੜੀ ਉਹਦੀ ਬਿਜ਼ਨਸ ਦੀ ਜਿਹੜੀ ਰੱਖ ਰਖਾਵ ਹੈ, ਕਿਉਂਕਿ ਤੁਸੀਂ ਕਮਿਊਨਿਟੀ ਨੂੰ ਰਿਪਰੈਜ਼ੈਂਟ ਕਰਦੇ। ਜਦੋਂ ਤੁਸੀਂ ਬਿਜ਼ਨਸ ਕਰ ਰਹੇ ਹੋ, ਤੁਸੀਂ ਇਕੱਲਾ ਪਰਸਨਲ ਨੂੰ ਨਹੀਂ ਰਿਪਰੈਜ਼ੈਂਟ ਕਰ ਰਹੇ, ਤੁਸੀਂ ਇੱਕ ਕਮਿਊਨਿਟੀ ਨੂੰ ਰਿਪਰੈਜ਼ੈਂਟ ਕਰ ਰਹੇ ਆ। ਤੁਸੀਂ ਵੀਲ ਇਨਵੈਂਟ ਨਹੀਂ ਕਰਨਾ, ਵੀਲ ਇਨਵੈਂਟਡ ਹੈ। ਇੱਕ ਲੈਵਲ ਆਫ ਜਿਹੜਾ ਸਟੈਂਡਰਡ ਹੈ ਉਹਦਾ ਬਿਜ਼ਨਸ ਦਾ, ਉਹਦੇ ਕਲੈਨਲੀਨੈਸ ਦਾ, ਉਹਦੇ ਆਪਣੇ ਜਿਹੜੇ ਤੁਹਾਡੇ SOPs ਬਣਾਉਣੇ ਆ, ਤੁਸੀਂ ਸਟੈਂਡਰਡ ਆਪਰੇਟਿੰਗ ਪ੍ਰੋਸੀਜਰਸ ਹੈ, ਉਹਨਾਂ ਨੂੰ ਤੁਸੀਂ ਆਪਣਾ ਪ੍ਰਾਈਡ ਇਸ ਚੀਜ਼ ਨੂੰ ਬਿਲਡ ਕਰੋ ਕਿ ਮੈਂ ਜਿਹੜੀ ਵੱਡੀ ਫਰੈਂਚਾਈਜ਼ ਕੰਪਨੀਜ਼ ਆ, ਮੈਂ ਉਹਨਾਂ ਦਾ ਬਰਾਬਰ ਦਾ ਸਟੈਂਡਰਡ ਦੇਣਾ। ਜੇ ਤੁਸੀਂ ਕਨਵੀਨੀਅੰਸ ਖੋਲ ਰਹੇ ਆ, ਤਾਂ ਤੁਹਾਡਾ ਸਟੈਂਡਰਡ ਉਹੀ ਹੋਣਾ ਚਾਹੀਦਾ ਜਿਹੜਾ ਕਿ ਕੋਈ 7-Eleven ਹੈ ਜਾਂ ਕੋਈ ਦੂਜਾ ਹੈ। ਤੁਸੀਂ ਪੀਜ਼ਾ ਸਟੋਰ ਆਪਣਾ ਖੋਲ ਰਹੇ ਆ, ਤਾਂ ਤੁਹਾਡਾ ਜਿਹੜਾ ਹੈ ਪੀਜ਼ਾ ਹਟ ਨਾਲ ਕੰਪੀਟੀਸ਼ਨ ਹੋਣਾ ਚਾਹੀਦਾ। ਸੋ ਤੁਸੀਂ ਇਸ ਇੱਕ ਪ੍ਰਾਈਡ ਨੂੰ ਵੀ ਨਾਲ ਲੈ ਕੇ ਚੱਲੋ। ਉਹਦਾ ਮੈਂ ਤੁਹਾਨੂੰ ਇੱਕ ਬਹੁਤ ਵੱਡਾ ਫਾਇਦਾ ਇਹ ਦੱਸਦਾ ਕਿ ਉਹ ਬਿਜ਼ਨਸ ਹੀ ਮਲਟੀਪਲਾਈ ਹੋਣਾ। ਸਹੀ ਹੈ। ਜੇ ਤੁਹਾਡੀ ਇਹ ਡਰਾਈਵ ਨਹੀਂ ਹੈ, ਇੱਕ ਹੁੰਦਾ ਬਿਜ਼ਨਸ ਨੂੰ ਸਰਵਾਈਵ ਕਰਨਾ, ਆਪਾਂ ਅਜੇ ਤੱਕ ਡਿਸਕਸ ਕੀਤਾ ਸੀਗਾ ਬਾਇੰਗ ਸੈਲਿੰਗ ਸਰਵਾਈਵ ਕਰਨਾ, ਇੱਕ ਹੁੰਦਾ ਥਰਾਈਵ ਕਰਨਾ। ਜੇ ਥਰਾਈਵ ਕਰਨਾ ਨਾ, ਤਾਂ ਫਿਰ ਤੁਸੀਂ ਇਹ ਮੇਰੀ ਸਲਾਹ ਨੂੰ ਜ਼ਰੂਰ ਮੰਨ ਕੇ ਚੱਲੋ ਕਿ ਤੁਸੀਂ ਆਪਣੇ ਜਿਸ ਵੀ ਫੀਲਡ ਦੇ ਜਾ ਰਹੇ ਆ, ਉਹ ਜਿਹੜਾ ਟੌਪ ਪ੍ਰੋਫੈਸ਼ਨਲ ਫੀਲਡ ਹੈ, ਜਿਹੜੀ ਟੌਪ ਫਰੈਂਚਾਈਜ਼ ਕੰਪਨੀ ਹੈ, ਤੁਸੀਂ ਉਹਨਾਂ ਕੰਪੀਟੀਸ਼ਨ ਆ ਤੁਹਾਡਾ, ਆਪਣੇ ਮਨ 'ਚ ਕੰਪੀਟੀਸ਼ਨ ਉਹਨਾਂ ਲਾ ਕੇ ਚੱਲੋ। ਅਤੇ ਆਪਣੀ ਹਰ ਚੀਜ਼, ਆਪਣਾ ਜਿਹੜਾ ਫੂਡ ਕੁਆਲਿਟੀ ਹੈ, ਤਾਂ ਫੂਡ ਹੈ, ਸਟੋਰ ਦੀ ਜਿਹੜੀ ਅੰਦਰ ਦੀ ਰੈਨੋਵੇਸ਼ਨਸ ਹੈ, ਅਤੇ ਉਹ ਹੈ, ਉਹਨਾਂ ਦੇ ਵਿੱਚ ਕੋਈ ਸ਼ਰਮ ਦੀ ਗੱਲ ਨਹੀਂ ਹੁੰਦੀ। ਉਹਦੇ ਤੁਸੀਂ ਐਕਸਪੀਰੀਅੰਸ ਬੰਦਿਆਂ ਤੋਂ ਹੈਲਪ ਲੈ ਸਕਦੇ ਆ।
ਤੁਸੀਂ ਇੰਟੀਰੀਅਰ ਡਿਜ਼ਾਈਨਰਸ ਤੋਂ ਹੈਲਪ ਲੈ ਸਕਦੇ ਆ, ਤੁਸੀਂ ਅੱਗੇ ਮੇਨਟੇਨੈਂਸ ਐਂਡ ਉਸ ਚੀਜ਼ ਨੂੰ ਤੁਸੀਂ ਹੈਲਪ ਲੈ ਸਕਦੇ ਆ। ਪਰ ਕੰਮ ਨੂੰ ਜੇ ਤੁਸੀਂ ਬੈਸਟ ਥਿੰਗ ਤੇ ਹੈ ਕਿ ਤੁਸੀਂ ਉਹਨਾਂ ਨੂੰ ਵੀ ਕ੍ਰਾਸ ਕਰੋ। ਜੇ ਉਹ ਨਹੀਂ ਕਰ ਸਕਦੇ ਤਾਂ ਮੈਚ ਕਰੋ, ਰਾਈਟ। ਜੇ ਮੈਚ ਨਹੀਂ ਕਰ ਸਕਦੇ ਤਾਂ ਲਾਗੇ ਰਹੋ, ਬਹੁਤਾ ਥੱਲੇ ਨਾ ਆਓ, ਕਿਉਂਕਿ ਇੱਕ ਤਾਂ ਤੁਹਾਡਾ ਬਿਜ਼ਨਸ ਨੂੰ ਬਹੁਤ ਬੈਡ ਇਫੈਕਟ ਪਏਗਾ। ਪੈਨੀਜ਼ ਸੇਵ ਕਰਨ ਦਾ ਉੱਥੇ ਫਾਇਦਾ ਨਹੀਂ ਹੈ। ਕਈ ਇਸ ਕੰਟਰੀ ਦੇ ਵਿੱਚ ਤੁਸੀਂ ਜੇ ਚੀਜ਼ ਦੀ ਰੱਖ ਰਖਾਵ ਸਹੀ ਨਹੀਂ ਰੱਖੀ, ਮੈਂ ਕਈ ਜਗ੍ਹਾ ਦੇਖੇ ਸੀ ਗੰਦੇ ਮੈਟਸ ਪਏ ਆ, ਰਾਈਟ, ਜਾਂ ਫੂਡ ਕੁਆਲਿਟੀ, ਉਹ ਬੰਦੇ ਤੁਹਾਡੇ ਆਉਣਾ ਬੰਦ ਹੋ ਜਾਊਗੇ, ਜਿਹੜਾ ਬਿਜ਼ਨਸ ਚੱਲਦਾ ਉਹ ਵੀ ਬੰਦ ਹੋ ਜਾਏਗਾ। ਇਹਨਾਂ ਤੇ ਸੇਵਿੰਗ ਨਹੀਂ ਕਰ ਸਕਦੇ ਤੁਸੀਂ। ਬਿਜ਼ਨਸ ਇਜ਼ ਆਲ ਅਬਾਊਟ ਫੀਲਿੰਗ ਗੁੱਡ। ਯੈਸ, ਫੀਲ ਗੁੱਡ ਫੈਕਟਰ। ਜੇ ਫੀਲ ਗੁੱਡ ਨਹੀਂ ਆਇਆ, ਬੰਦੇ ਨੂੰ ਫੀਲ ਨਹੀਂ ਹੋਣਾ, ਬੰਦੇ ਨੇ ਕਹਿਣਾ ਕੁਛ ਨਹੀਂ, ਨੈਕਸਟ ਟਾਈਮ ਬੰਦਾ ਉਹਨੇ ਆਇਆ ਉੱਥੇ, ਉਹਦੇ ਅੰਦਰੋਂ ਫੀਲਿੰਗ ਹੀ ਨਹੀਂ ਹੋਣੀ ਵੀ ਨਹੀਂ ਯਾਰ ਉੱਥੇ ਨਹੀਂ ਜਾਣ ਦਾ ਕੋਈ ਮਜ਼ਾ। ਕਈ ਬੰਦੇ ਤੁਹਾਨੂੰ ਉੱਤੇ ਰਿਵਿਊ ਦੇ ਜੂਗੇ, ਕਈ ਬੰਦਿਆਂ ਦਾ ਰਿਵਿਊ ਇਹ ਹੈ ਕਿ ਤੁਸੀਂ ਉਹਦੀ ਸ਼ਕਲ ਨਹੀਂ ਦੇਖੋਗੇ ਦੁਬਾਰਾ। ਸਹੀ ਹੈ। ਸੋ ਇਸ ਚੀਜ਼ ਦੀ ਮੈਂ ਅਰਜ਼ ਕਰਾਂਗਾ ਕਿ ਜਿਹੜਾ ਕੰਮ ਤੁਸੀਂ ਕਰਨਾ, ਆਈ ਹੈਵ ਸੀਨ ਸਮ, ਮੈਂ ਕੁਛ ਵੀ ਕਹਿ ਰਿਹਾ ਉਹਦੇ ਪਿੱਛੇ ਰੀਜ਼ਨ ਹੈ, ਮੈਂ ਡਾਇਰੈਕਟਲੀ ਖੁੱਲ ਕੇ ਨਹੀਂ ਬੋਲਦਾ, ਰਾਈਟ, ਪਰ ਮੈਂ ਜੋ ਵੀ ਕਹਿ ਰਿਹਾ, ਮੈਂ ਜੋ ਦੇਖਿਆ ਵਾ ਉਹਦੇ ਚੋਂ ਕਰ ਰਿਹਾ। ਸਰਵਿਸ, ਇੰਟੈਗ੍ਰਿਟੀ ਐਂਡ ਡਾਇਵਰਸਿਟੀ ਇਜ਼ ਵਰਡ, ਆਪਣਾ ਥੋੜ੍ਹਾ ਜਿਹਾ ਉਸ ਚੀਜ਼ ਨੂੰ ਤੁਸੀਂ ਮੇਨਟੇਨ ਕਰਕੇ ਚਲੋ, ਡਿਪੈਂਡਿੰਗ ਔਨ ਤੁਸੀਂ ਕਿੱਥੇ ਹੋ। ਪਰ ਐਂਡ ਆਲਸੋ ਯੂ ਨੋ ਵਿਲ ਟੂ ਕੰਪੀਟ ਵਿਦ ਦ ਟੌਪ। ਫਿਰ ਤੁਸੀਂ ਦੇਖੋ, ਫਿਰ ਸਹੀ ਮੈਨੇ ਤੁਸੀਂ ਬਿਜ਼ਨਸ 'ਚ ਆਏ ਆ ਕਿ ਤੁਸੀਂ ਐਕਸਪੈਂਡ ਕਰ ਸਕਦੇ ਆ, ਤੁਸੀਂ ਕੋਈ ਚੰਗੀ ਚੀਜ਼ ਕ੍ਰੀਏਟ ਕੀਤੀ ਹੈ। ਨਹੀਂ ਤਾਂ ਅਗੇਨ ਤੁਹਾਡੀ ਜਾਂ ਤੁਸੀਂ ਬੇਸਿਕ ਜੋਬ ਲਈ ਹੈ ਜਾਂ ਤੁਸੀਂ ਵਧੀਆ ਜੋਬ ਲਈ ਹੈ, ਪਰ ਲਈ ਜੋਬ ਹੀ ਹੈ ਫਿਰ ਜੇ ਤੁਸੀਂ ਐਕਸਪੈਂਡ ਨਹੀਂ ਕਰ ਸਕਦੇ। ਥੈਂਕ ਯੂ ਅਮਿਤ ਜੀ, ਥੈਂਕ ਯੂ ਜੀ, ਬੜਾ ਮਜ਼ਾ ਆਇਆ ਗੱਲ ਕਰਕੇ ਤੁਹਾਡੇ ਨਾਲ, ਤੇ ਹੋਪਫੁਲੀ ਸਰੋਤਿਆਂ ਨੂੰ ਵੀ ਜਿਹੜੀ ਕਨਵਰਸੇਸ਼ਨ ਹੈ ਵਧੀਆ ਲੱਗੀ ਹੋਊਗੀ। ਜੇ ਤੁਹਾਡਾ ਕੋਈ ਸਪੈਸ਼ਲ ਟੌਪਿਕ ਹੈ ਰੀਅਲ ਸਟੇਟ ਨੂੰ ਲੈ ਕੇ, ਇਨਵੈਸਟਮੈਂਟਸ ਨੂੰ ਲੈ ਕੇ, ਤਾਂ ਤੁਸੀਂ ਆਪਣਾ ਕਮੈਂਟਸ 'ਚ ਸਾਨੂੰ ਦੱਸ ਸਕਦੇ ਹੋ, ਤਾਂ ਨੈਕਸਟ ਟਾਈਮ ਅਸੀਂ ਉਸ ਟੌਪਿਕ 'ਤੇ ਗੱਲ ਕਰਾਂਗੇ। ਥੈਂਕ ਯੂ ਸੋ ਮਚ।